श्री नानक पाद पंकज वंदन सिमरांगद दुख निकंदन अमरदास गुर हृदय त्यावा श्री गुरु रामदास गुण गावा श्री अर्जन दिगनन के नासक हर गोविंद शुभ सुमत प्रकाशक श्री हर राय नमो कर जोरी गुर हर कृष्ण मनाऊं बोरी तेग बहादुर परम कृपाला दसवे गोविंद सिंह विसाला तरो तरा तर पुन पुन सीसा बंदों वार वार जगदीसा श्री गुर शब्द कमाए जना जीते पंच बेकार तिन संतन कौ वंदना सिर चरणन पर तार एकंकारा सतगुरु तेह प्रसाद सच होए वाहे गुरु जी की फतेह है विघ्न विनाशन सोए वाहे गुरु जी की फतेह है विघ्न विनाशन सोए सतनाम श्री वाहे गुरु साहिब जी दोहरा जब डेरे ते वहर पाव तीवर तिस छिन माहे
पूरब साम मत मह बनयो ज्ञाता कछु नाताहे। वाहिगुरु जी का खालसा, वाहिगुरु जी की फतेह। चवर शतर तख्तां दे मालक, दसां पातशाहियां दी प्रतख जोत, हाजरा हजूर सतगुरु धन धन साहिब, श्री गुरु ग्रंथ साहिब जीयां दी अपार कृपा सदका, नेता प्रति आप जी शाम दे दीवाना विच बड़ी दूरों दूरों चल के सतसंग दियां घड़ियां विच जुड़ करके सतगुरां दे पावन जीवन दे इतिहास दा आनंद माणदे होए जीवन सफला बनाउंदे हो। अज भी सुभाग समा प्राप्त होया है, कल शाम दे दीवाना विच बड़े विस्थार सहित आप जीयां ने सरवण कीता सी। पंजोखरा साहिब जी दी पावन धरती ते जिस वेले पंडित भरे हंकार विच एक ओस झोर नूं लेके आया है, जिन्हों कन्ना तो सुनदा नहीं ते जुबान तो बोल नहीं सकदा, पढ़ना ते बड़ी दूर दी गल, जिस मनुख ने जिंदगी दे विच किसे नूं पढ़दिया भी नहीं सी वेखिया, हउमे दा भरिया पंडित लाल उस झोर नूं सतगुरां दे सामने लै आया। कहिंदा महाराज जे तुसी कृष्ण जी तो वड्डे हर कृष्ण होते इहदे पासों गीता दे अर्थ करा दिओ, रहम दी नजर विच सतगुर आए, अख भर के वेखिया, सोने दी छड़ी उस छज्जू झोर दे सिर ते रखी। कहिंदे भाई पंडित जो पुछदा है उहदे सवालां दे जवाब दिओ, गुंगा बहरा बोल के कहन लगे है कसमलं शास्त्र प्रवृत्ते, दसो पंडित जी किस धर्म दे केड़े धार्मिक ग्रंथ दे विचों सवाल करना ते मैं जवाब दिया। सौ सवालां दे जवाब दिते, भीक सवाल पंडित भुल गया, बस वेखदा ही सतगुरां दा नूर रह गया, चरण फड़ ले कहिंदा सच्चे पातशाह भुलण हारा, बड़िया दी जिंदगी विच पत रोली पर अज पता लगे है बे इज्जत किवें होई है, साइया मैनू बख्श लै, कृपा करके मैनू अपना सिख बना लो। सतगुर कहिंदे पंडित जी हउमे छड़ दिओ, लोकां दे खोए हुए ग्रंथ मोड़ दिओ, निम्रता विच रिहा करो। कहिंदी उस पंडित ने सतगुरां दे वचन मन्ने, कहिंदा अज पता लगे है तुहानू गुरु हर कृष्ण क्यों कहिंदे ने। ओ पंजोखरा साहिब दी पावन धरती अपने तो केवल 70 किलोमीटर दी दूरी ते है, बड़िया संगतां दर्शन दीदार करदियां, अज भी सतगुरां दे जोज वरतदे ने उस पावन धरती ते। कल दे दीवाना विच आप जीयां ने चल रहे सतगुरां दे जीवन दे प्रवाह सागर दे विचों चुभियां लाईयां सी, आओ कुछ समा अज भी आनंद माणीए। कोई भी रसना बांझी ना रहे, गज वज के हाजरी लवाया करो, प्यार सहित जपो जी सतनाम सिरे गुरु साहिब जी, सतनाम सिरे गुरु साहिब जी, दोहरा जप डेरे ते वहर पा, तीवर तिस छिन माहे, पूरब सम मत मह बनयो ज्ञाता कछु ना ताही। बाला प्रीतम सतगुरु धन गुरु हर कृष्ण साहिब सच्चे पातशाह, जिन्हां दा तमाशा बनाउण वास्ते पंडित आया, अज खुद दुनिया दे सामने तमाशा बन गया।
ਚਰਨ ਫੜ ਕੇ ਸਤਿਗੁਰਾਂ ਤੋਂ ਸਿੱਖੀ ਮੰਗਦਾ। ਗਰੀਬ ਨਵਾਜ ਸਤਿਗੁਰ ਇੰਨੇ ਪ੍ਰਸੰਨ ਹੋਏ, ਵੇਖਿਆ ਇਹਦੇ ਮਨ ਵਿੱਚ ਨਿਮਰਤਾ ਆ ਗਈ, ਮਰਦ ਨੇ ਸਿੱਖ ਬਣਾ ਲਿਆ। ਜਦੋਂ ਉੱਠ ਕੇ ਸਤਿਗੁਰ ਸਭਾ ਤੋਂ ਬਾਹਰ ਆਏ, ਉਹ ਛੱਜੂ ਝੋਰ ਕੱਲ ਤੱਕ ਦੁਨੀਆ ਦਾ ਪਾਣੀ ਢੋਂਦਾ ਸੀ, ਐਸੀ ਨਜ਼ਰ ਮੇਰੇ ਸਤਿਗੁਰ ਦੀ ਫਿਰ ਗਈ। ਲੋਕੀ ਮੂਰਖ ਕਹਿ ਕੇ ਬੁਲਾਉਂਦੇ ਸੀ, ਹੁਣ ਉਹ ਚਾਰ ਵੇਦਾਂ ਦਾ ਗਿਆਤਾ ਹੋ ਗਿਆ। ਆਖੋ ਸਤਨਾਮ ਕੱਲ ਤੱਕ ਸ਼ਦਾਈ ਸੀ, ਕੋਈ ਨੀ ਪੁੱਛਦਾ ਸੀ। ਜਿਸ ਵੇਲੇ ਉੱਠ ਕੇ ਬਾਹਰ ਆਇਆ, ਜ਼ੁਬਾਨ ਤੋਂ ਬੋਲਦਾ, ਕੰਨਾਂ ਤੋਂ ਸੁਣਦਾ, ਲੋਕੀ ਹੈਰਾਨ ਹੋ ਗਏ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਆਪਣੀ ਪੁਸ਼ਾਕ ਬਖਸ਼ੀ, ਨਦਰੋ ਨਦਰ ਨਿਹਾਲ ਕੀਤਾ, ਸਤਿਗੁਰ ਸੁਜਸ ਜਾਨ ਤਿਜ ਸੋ, ਜਿਸ ਕੇ ਹਿਰਦੇ ਗਿਆਨ ਦ੍ਰਿੜ ਹੋ। ਹੁਣ ਸਤਿਗੁਰਾਂ ਨੇ ਹੁਕਮ ਕੀਤਾ ਸੀ ਇਸ ਛੱਜੂ ਝੋਰ ਨੂੰ ਭਾਈ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਦਾ ਪ੍ਰਚਾਰ ਕਰਨਾ ਹੈ। 25-30 ਸਾਲ ਇਸ ਗੂੰਗੇ ਬਹਿਰੇ ਨੇ, ਜਿਹਨੂੰ ਛੱਜੂ ਝੋਰ ਕਹਿ ਕੇ ਲੋਕ ਤਰਕਾ ਮਾਰਦੇ ਸੀ, ਨੀਚਾ ਵਿਖਾਉਂਦੇ ਸੀ, ਪਾਣੀ ਢੋਣਾ ਜ਼ਿੰਦਗੀ ਸੀ, ਮੰਗ ਕੇ ਖਾਣਾ ਜ਼ਿੰਦਗੀ ਸੀ, 25 ਸਾਲ ਗੁਰੂ ਘਰ ਦਾ ਉਹ ਪ੍ਰਚਾਰ ਕਰਦਾ ਰਿਹਾ। ਇੰਨਾ ਸਨਮਾਨ ਵਾਲਾ ਸਿੱਖ ਹੋਇਆ, ਰਾਜੇ ਮਹਾਰਾਜੇ ਵੀ ਮੱਥਾ ਟੇਕਦੇ ਸੀ। ਆਖੋ ਸਤਨਾਮ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਨੇ ਐਸੀ ਰਹਿਮਤ ਕਰ ਦਿੱਤੀ। ਉਹ ਪੰਡਿਤ ਲਾਲ ਜਿਹੜਾ ਕੱਲ ਤੱਕ ਕਹਿੰਦਾ ਸੀ ਚੱਲ ਓਏ ਮੂਰਖਾ ਤੈਨੂੰ ਮਾਇਆ ਦੇ ਦਿਆਂਗਾ, ਮੇਰੇ ਇਸ਼ਾਰੇ ਸਮਝੀ, ਵਿਦੇ ਇਸ਼ਾਰੇ ਦੀ ਆਉਂਦੀ ਸੀ, ਅੱਜ ਉਹ ਵੀ ਜਦੋਂ ਕੋਈ ਅਰਥ ਸਮਝ ਨਹੀਂ ਆਉਂਦਾ ਚੱਲ ਕੇ ਛੱਜੂ ਝੂਰ ਕੋਲ ਆਉਂਦਾ, ਸੱਜਣਾ ਮੈਨੂੰ ਆ ਗੱਲ ਸਮਝਾ ਦੇ। ਆਖੋ ਸਤਨਾਮ ਇਹ ਕਿਹਦੀ ਕਿਰਪਾ ਹੈ? ਗੁਰੂ ਦੀ। ਗੁਰਮੁਖੋ ਬਹੁਤਾ ਪੜਿਆ ਗਿਆਨ ਨਹੀਂ ਮਿਲਦਾ, ਸਤਿਗੁਰਾਂ ਨੇ ਕਹਿ ਦਿੱਤਾ ਪੜਿਆ ਮੂਰਖ ਆਖੀਐ ਜਿਤ ਲੱਭ ਲੋਭ ਅਹੰਕਾਰਾ। ਪੜਿਆ ਸੀ ਨਾ ਪੰਡਿਤ, ਕਿਉਂਕਿ ਲੱਭ ਸੀ ਅੰਦਰ, ਲੋਭ ਸੀ ਮਾਇਆ ਦਾ। ਜਦੋਂ ਬੰਦੇ ਕੋਲ ਗੁਣ ਆ ਗਏ, ਗੁਣ ਦੀ ਸਾਰ ਕਦੋਂ ਤੱਕ ਹੈ? ਜਦੋਂ ਤੱਕ ਨਿਮਰਤਾ ਹੋਏਗੀ, ਨੀਵਾਂ ਹੋ ਕੇ ਚੱਲੇਗਾ, ਲੋਕ ਗੁਣ ਨੂੰ ਸਲਾਮਾਂ ਕਰਨਗੇ। ਬਸ ਜਿਸ ਦਿਨ ਗੁਣ ਦੇ ਨਾਲ ਮਾਇਆ ਦਾ ਲਾਲਚ ਆ ਗਿਆ, ਸਮਝੋ ਬੇੜੇ ਵਿੱਚ ਛੇਦ ਹੋ ਗਿਆ, ਡੁੱਬਦਾ ਡੁੱਬਦਾ ਡੁੱਬ ਜਾਣਾ। ਆਖੋ ਸਤਨਾਮ ਪੰਡਿਤ ਲਾਲ ਦੇ ਬੇੜੇ ਵਿੱਚ ਛੇਦ ਸੀ, ਉਹਨੂੰ ਗੁਣਾਂ ਦਾ ਮਾਣ ਸੀ, ਹੰਕਾਰ ਵਿੱਚ ਚੱਲ ਕੇ ਆਇਆ ਤੇ ਹੰਕਾਰ ਟੁੱਟ ਗਿਆ। ਪਰ ਫਿਰ ਵੀ ਕਿਸਮਤ ਵਾਲਾ, ਹੰਕਾਰ ਵੀ ਗੁਰੂ ਨੇ ਤੋੜਿਆ। ਕਹਿੰਦਾ ਸੀ ਹਰ ਕ੍ਰਿਸ਼ਨ ਬਣ ਕੇ ਬਹਿ ਗਏ, ਸਾਡੇ ਕ੍ਰਿਸ਼ਨ ਦੀ ਰੀਸ ਨਹੀਂ ਕਰ ਸਕਦੇ। 18 ਅਧਿਆਏ ਗੀਤਾ ਦੇ ਛੱਜੂ ਝੋਰ ਨੂੰ ਜਵਾਨੀ ਸੁਣਾ ਦਿੰਦਾ, ਉਹ ਸਿੱਖੀ ਦਾ ਪ੍ਰਚਾਰ ਕਰਦਾ। ਕਹਿੰਦੇ ਅੱਜ ਉਹ ਪੰਡਿਤ ਜਿਹੜਾ ਕਹਿੰਦਾ ਸੀ ਮੇਰੀ ਜਾਤ ਉੱਚੀ ਮੇਰਾ ਸਤਿਕਾਰ ਉੱਚਾ, ਭਈ ਉਸ ਮਨੁੱਖ ਦੀ ਇੱਜ਼ਤ ਕਰਦਾ, ਕਹਿੰਦਾ ਤੇਰੀ ਨਿਮਰਤਾ ਨੇ ਤੈਨੂੰ ਮੇਰੇ ਤੋਂ ਵੀ ਉੱਚਾ ਕਰ ਦਿੱਤਾ। ਆਖੋ ਸਤਨਾਮ ਨਿਮਰਤਾ ਹੀ ਸੀ। ਬਾਹ ਫੜ ਕੇ ਲੈ ਗਿਆ ਛੱਜੂ ਝੋਰ ਦੀ, ਚੱਲ ਪਿਆ ਵਿਚਾਰਾ, ਗਰੀਬ ਦੀ ਜ਼ਿੰਦਗੀ ਕੀ, ਰੱਬ ਤੋਂ ਬਗੈਰ ਗਰੀਬ ਦੀ ਜ਼ਿੰਦਗੀ ਕੁਝ ਨਹੀਂ। ਜੇ ਗਰੀਬ ਦੀ ਜ਼ਿੰਦਗੀ ਵਿੱਚ ਰੱਬ ਆ ਗਿਆ ਨਾ, ਰੱਬ ਪਰਮਾਤਮਾ ਆ ਗਿਆ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਲਾਂਡ ਰਹਿ। ਉਹ ਗਰੀਬਾਂ ਨੂੰ ਬਾਦਸ਼ਾਹੀ ਬਖਸ਼ ਦਿੰਦਾ। ਦਸ਼ਮੇਸ਼ ਪਿਤਾ ਜੀ ਨੇ ਬਚਨ ਆਖਿਆ ਸੀ ਨਾ, ਇਨ ਗਰੀਬ ਸਿੰਘਨ ਕੋ ਦਿਓ ਪਾਤਸ਼ਾਹੀ, ਤਬ ਯਾਦ ਕਰੇਗੇ ਹਮਰੀ ਗੁਰਿਆਈ। ਆ ਦੁਨੀਆ ਉਜੜੀ ਹੋਈ ਸੀ, ਇੱਥੇ ਕੋਈ ਕਿਸੇ ਨੂੰ ਨਹੀਂ ਸੀ ਪੁੱਛਦਾ। ਕਲਗੀ ਵਾਲੇ ਪਿਤਾ ਨੇ ਅੰਮ੍ਰਿਤ ਦੀ ਦਾਤ ਦੇ ਕੇ ਗਿੱਦੜਾਂ ਨੂੰ ਸ਼ੇਰ ਬਣਾਤਾ, ਗਰੀਬਾਂ ਨੂੰ ਪਾਤਸ਼ਾਹ ਬਣਾਤਾ। ਅੱਜ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਨੇ ਪੰਜੋਖਰਾ ਸਾਹਿਬ ਦੀ ਪਾਵਨ ਧਰਤੀ ਨੂੰ ਇੰਨੇ ਭਾਗ ਲਾਏ, ਜਮਾਨਾ ਵੇਖਦਾ ਰਹਿ ਗਿਆ। ਸਿੱਖਿਆ ਬਣਿਓ ਨਿਜ ਜਨਮ ਸੁਧਾਰਾ, ਹਵੈ ਸੁਤੰਤਰ ਜਗ ਫਿਰਿਓ ਸੁਖਾਰਾ। ਕਹਿੰਦੇ ਉਹ ਕੱਲਾ ਛੱਜੂ ਝੋਰ ਪਿੰਡ ਪੰਜੋਖਰੇ ਜੋਗਾ ਨਹੀਂ ਰਿਹਾ, ਅੱਗੇ ਸੀ ਰੋਟੀ ਦਾ ਮੁਤਾਜ, ਜਿੱਥੇ ਮਿਲ ਜਾਂਦੀ ਸੀ ਉਹਦਾ ਪਾਣੀ ਭਰ ਦਿੰਦਾ ਸੀ। ਹੁਣ ਐਡਾ ਵਿਦਵਾਨ ਬਣਿਆ, ਕਹਿੰਦੇ ਹਿੰਦੁਸਤਾਨ ਦੇ ਵਿੱਚ ਨਾਨਕ ਨਾਮ ਲੇਵਾ, ਗੁਰੂ ਦੇ ਵਚਨਾਂ ਦਾ ਛੱਟਾ ਦਿੰਦਾ ਫਿਰਦਾ ਪ੍ਰਚਾਰ। ਰਹਿਮਤਾ ਸੀ ਉਹ ਆਪਣੇ ਜੀਵਨ ਦੀ ਹੱਡ ਬੀਤੀ ਸੁਣਾਉਂਦਾ, ਕੰਨਾਂ ਤੋਂ ਸੁਣਦਾ ਨਹੀਂ ਸੀ, ਜਵਾਨੋ ਗੋਲਾ ਸੀ, ਇਸ਼ਾਰੇ ਦੀ ਸਮਝ ਮੈਨੂੰ ਨਹੀਂ ਸੀ ਆਉਂਦੇ, ਮੈਂ ਪੜਿਆ ਕੁਝ ਨਹੀਂ ਸੀ ਦੁਨੀਆ ਵਾਲਿਓ। ਇੱਕ ਦਿਨ ਸਤਿਗੁਰ ਦੀ ਕਿਰਪਾ ਹੋ ਗਈ, ਅੱਜ ਚਾਰੇ ਵੇਦ ਕੰਠ ਨੇ ਆਖੋ ਸਤਨਾਮ
ਗੱਲਾਂ ਪੜ੍ਹਾਈ ਦੀਆਂ ਨਹੀਂ ਹੁੰਦੀਆਂ, ਰਹਿਮਤਾਂ ਦੀਆਂ ਹੁੰਦੀਆਂ। ਰਹਿਮਤਾਂ ਤੇ ਬਰਕਤਾਂ ਗੁਰੂ ਦੀਆਂ ਕਿਰਪਾ ਨਾਲ ਆਉਂਦੀਆਂ ਨੇ, ਕਿਰਪਾ ਗੁਰੂ ਦੀ ਆਉਂਦੀ ਨਿਮਰਤਾ ਨਾਲ, ਪ੍ਰੇਮ ਨਾਲ। ਪ੍ਰੇਮ ਐਸਾ ਜਾਗਿਆ, ਪੰਡਿਤ ਵੀ ਨਿਹਾਲ ਹੋ ਗਿਆ। ਸ਼੍ਰੀ ਹਰਿ ਕ੍ਰਿਸ਼ਨ ਨਿਸਾ ਤਹਿ ਬਸ ਕੈ, ਪ੍ਰਾਤੀ ਭਏ ਤਿਆਰ ਕਟ ਕਸ ਕੈ। ਅੱਜ ਦੀ ਰਾਤ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਪੰਜੋਖਰਾ ਸਾਹਿਬ ਨਗਰ ਦੇ ਵਿਹੜੇ ਗੁਜ਼ਾਰੀ। ਸਾਰਾ ਪਿੰਡ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਦਾ। ਇਲਾਕੇ ਦੀਆਂ ਸੰਗਤਾਂ ਚੱਲ ਕੇ ਆ ਗਈਆਂ। ਸਵੇਰ ਹੁੰਦਿਆਂ ਮਹਾਰਾਜ ਨੇ ਤਿਆਰੀ ਕੀਤੀ, ਕਿਉਂਕਿ ਦੋ ਦਿਨ ਪਹਿਲਾਂ ਸਤਿਗੁਰਾਂ ਨੇ ਰੇਤੇ ਵਿੱਚ ਖੇਡਦਿਆਂ ਹੋਇਆ ਇੱਕ ਥੜਾ ਬਣਾਤਾ। ਨਿਸ਼ਾਨ ਸਾਹਿਬ ਲਾ ਕੇ ਕਹਿ ਦਿੱਤਾ ਸੀ, ਸਿੱਖੋ ਇਹ ਸਾਡੀਆਂ ਖੇਡਾਂ ਨੇ, ਸਾਡੇ ਪਿੱਛੇ ਕਿਸੇ ਨੇ ਦਿੱਲੀ ਨਹੀਂ ਆਉਣਾ। ਕਦੇ ਸਾਡੇ ਦਰਸ਼ਨਾਂ ਦੀ ਚਾਹ ਹੋਵੇ, ਪੰਜੋਖਰਾ ਸਾਹਿਬ ਅਸਥਾਨ ਤੇ ਆ ਕੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਿਓ, ਮੇਰੇ ਦੀਦਾਰ ਪ੍ਰਤੱਖ ਹੋਣਗੇ। ਆਖੋ ਸਤਨਾਮ ਅੱਜ ਵੀ ਹੁੰਦੇ ਨੇ। ਗੱਲ ਤੇ ਭਾਵਨਾ ਦੀ ਹੈ, ਉਹ ਜਿਨ੍ਹਾਂ ਦੇ ਅੰਦਰ ਭਾਵਨਾ ਨਹੀਂ ਉਹਨਾਂ ਨੇ ਤੇਰਾ ਵੇਖਿਆ ਹੀ ਕਿਤੇ ਨਹੀਂ, ਨਾ ਉਹਨਾਂ ਵਾਸਤੇ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਅੱਜ ਨਗਰ ਦੀਆਂ ਸੰਗਤਾਂ ਨੂੰ ਜਾਣ ਲੱਗੇ ਉਪਦੇਸ਼ ਦਿੱਤਾ ਏ। ਦਿੱਲੀ ਕੇ ਮਗ ਮਹਿ ਪ੍ਰਸਥਾਨੇ, ਪਾਚੇ ਸੈਨਾ ਸਕਲ ਪਿਆਨੇ। ਸੋਹਣੀ ਪਾਲਕੀ ਵਿੱਚ ਪ੍ਰਵੇਸ਼ ਹੋ ਕੇ ਸਤਿਗੁਰ ਜੀ ਦਿੱਲੀ ਨੂੰ ਚੱਲ ਪਏ ਸ਼ਾਹੀ ਰਸਤੇ ਤੇ। ਪਿੱਛੇ ਬਾਦਸ਼ਾਹ ਔਰੰਗਜ਼ੇਬ ਦੀ ਸ਼ਾਹੀ ਸੈਨਾ ਜੋ ਅਹਿਲਕਾਰਾਂ ਨਾਲ ਆਈ ਹੋਈ, ਪ੍ਰਵਾਨਿਆਂ ਨਾਲ ਆਈ ਹੋਈ ਹੈ, ਕੁਝ ਫੌਜ ਸਤਿਗੁਰਾਂ ਦੀ ਹੈ। ਇਹ ਕਾਫਲਾ ਚੱਲ ਪਿਆ, ਕੌਂਸਾ ਤੂੰ ਘਾਰਤ ਅਗਵਾਏ, ਬੋਲਤ ਜਾਤ ਨਕੀਬ ਸੁਹਾਏ। ਹੁਣ ਸਤਿਗੁਰ ਦੀ ਪਾਲਕੀ ਦੇ ਵਿੱਚ ਨੇ ਗੁਰੂ ਸਾਹਿਬ ਤੋਂ ਅੱਗੇ ਨਗਾਰੇ ਵੱਜ ਰਹੇ ਨੇ, ਨਗਾਰਿਆਂ ਤੋਂ ਅੱਗੇ ਨਿਸ਼ਾਨ ਸਾਹਿਬ ਝੁਲਦੇ ਨੇ, ਨਿਸ਼ਾਨ ਸਾਹਿਬ ਤੋਂ ਅੱਗੇ ਸੋਨੇ ਤੇ ਚਾਂਦੀ ਦੀਆਂ ਚੋਬਾਂ ਛੜੀਆਂ ਲੈ ਕੇ ਸਿੱਖ ਅਤੇ ਪਹਿਰੇਦਾਰ ਬੋਲਦੇ ਜਾਂਦੇ ਨੇ, ਭਾਈ ਸਤਿਗੁਰਾਂ ਦੀ ਪਾਲਕੀ ਆਈ ਆ, ਪਾਸੇ ਹੋ ਜਾਓ। ਕਹਿੰਦੇ ਬੜੇ ਅਦਬ ਤੇ ਸਤਿਕਾਰ ਸਹਿਤ ਸਤਿਗੁਰਾਂ ਦਾ ਇਹ ਕਾਫਲਾ ਸੰਗਤ ਰੂਪ ਵਿੱਚ ਜਾ ਰਿਹਾ ਹੈ। ਹਜ਼ਾਰਾਂ ਦੀ ਭੀੜ ਸੰਗਤਾਂ ਦੀ ਸਤਿਗੁਰਾਂ ਦੇ ਪਿੱਛੇ ਆ ਰਹੀ ਹੈ। ਸੇਵਕਾ ਪਰ ਅਰੂੜ ਗੁਰ ਚਾਲੇ, ਦੋਹ ਦਿਸ਼ ਢੋਰਤ ਚਮਰ ਵਿਸਾਲੇ। ਹੁਣ ਸਤਿਗੁਰਾਂ ਦੀ ਇਸ ਪਾਲਕੀ ਦੇ ਦੋਨੇ ਪਾਸੇ ਸੱਜੇ ਤੇ ਖੱਬੇ ਚੌਰ ਸਾਹਿਬ ਢੁੱਲਦੇ ਨੇ ਤੇ ਝਰੋਖਿਆਂ ਵਿੱਚ ਸਤਿਗੁਰ ਦੀ ਸੰਗਤਾਂ ਨੂੰ ਵੇਖਦੇ ਨੇ। ਸੋਨੇ ਦੀ ਪਾਲਕੀ ਵਿੱਚ ਬਾਲਾ ਪ੍ਰੀਤਮ ਸਤਿਗੁਰ ਬੈਠੇ ਨੇ, ਜਿਨ੍ਹਾਂ ਦੀ ਉਮਰ ਅੰਦਾਜ਼ਨ 5.5-6 ਸਾਲ ਹੈ। ਗੁਰੂ ਸਾਹਿਬ ਜਾਂਦੇ ਜਾਂਦੇ ਕਿਸੇ ਦੇ ਸੀਸ ਤੇ ਹੱਥ ਰੱਖ ਦਿੰਦੇ, ਨਜ਼ਰ ਭਰ ਕੇ ਕਿਸੇ ਵੱਲ ਵੇਖ ਲੈਂਦੇ, ਕਿਤੇ ਪਾਲਕੀ ਰੋਕ ਕੇ ਤੋ ਬਚਨ ਕਰ ਲੈਂਦੇ ਨੇ। ਬਸਤਰ ਵਿਭੂਖਨ ਪਹਿਰੇ ਸੋਹਤ, ਹਾਥ ਸ਼ਰੀਰ ਫੇਰਤ ਮਨ ਮੋਹਤ। ਇਸ ਪਾਲਕੀ ਦੇ ਝਰੋਖੇ ਸਤਿਗੁਰਾਂ ਨੇ ਚੁਕਾ ਦਿੱਤੇ। ਝਰੋਖੇ ਕਹਿੰਦੇ ਸਿੱਪੀਆਂ ਲੱਗੀਆਂ ਆਸੇ ਪਾਸੇ, ਲੜੀਆਂ ਫੁੱਲਾਂ ਦੀਆਂ ਵਾਲਾਂ, ਸਿੱਖਾਂ ਨੇ ਇੱਕ ਪਾਸੇ ਕਰ ਦਿੱਤੀਆਂ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਹੱਥ ਵਿੱਚ ਛੋਟੀ ਜੀ ਸੋਨੇ ਦੀ ਛਟੀ ਹੈ, ਸਟਿੱਕ ਕਹਿ ਲਓ, ਸੋਟੀ ਕਹਿ ਲਓ। ਸਤਿਗੁਰ ਜੀ ਕਦੇ ਕਦੇ ਘੁਮਾ ਲੈਂਦੇ ਨੇ, ਕਦੇ ਹੱਥ ਵਿੱਚ ਫੇਰ ਲੈਂਦੇ ਨੇ, ਪਰ ਜਾਂਦੇ ਜਾਂਦੇ ਕਿਸੇ ਦੀ ਪਿੱਠ ਤੇ ਸੋਟੀ ਲਾ ਦਿੰਦੇ, ਕਹਿੰਦੇ ਬੇੜਾ ਬਾਹਰ ਕਰ ਦਿੰਦੇ। ਆਖੋ ਸਤਨਾਮ ਜਿਹਦੇ ਵੱਲ ਨਜ਼ਰ ਭਰ ਕੇ ਗੁਰੂ ਸਾਹਿਬ ਵੇਖਦੇ ਨੇ, ਜਨਮਾਂ ਜਨਮਾਂ ਦੇ ਦੁੱਖ ਕੱਟਦੇ ਨੇ। ਮਾਰਗ ਮਹਿ ਹੇਰਤ ਨਰ ਨਾਰੀ, ਬਾਲਕ ਰੂਪ ਹੋਤ ਬਲਿਹਾਰੀ। ਹੁਣ ਇਸ ਵੇਲੇ ਸਤਿਗੁਰ ਜੀ ਦਿੱਲੀ ਦੇ ਰਾਹ ਤੇ ਜਾ ਰਹੇ ਨੇ, ਰਸਤਾ ਤੇ ਆਹੀ ਸੀ ਸ਼ੇਰ ਸ਼ਾਹ ਸੂਰੀ ਮਾਰਗ, ਜਿਹਨੂੰ ਤੁਸੀਂ ਨੈਸ਼ਨਲ ਹਾਈਵੇ NH1 ਕਹਿੰਦੇ ਹੋ, ਆਹੀ ਰਸਤਾ ਸੀ। ਪਰ CA ਕੱਚਾ, ਥਾਂ ਥਾਂ ਤੇ ਸਰਹੰਦੀ ਇੱਟਾਂ ਦੇ ਪੁਲ ਬਣੇ ਹੋਏ ਸੀ। ਜਦੋਂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੀ ਪਾਲਕੀ ਚ ਆਉਂਦੇ, ਕਹਿੰਦੇ ਸੱਜੇ ਖੱਬੇ ਲਾਈਨਾਂ ਚ ਸੰਗਤਾਂ ਖੜੀਆਂ, ਲਾਈਨਾਂ ਚ ਪਿੰਡਾਂ ਦੇ ਪਿੰਡ। ਜਦੋਂ ਪਤਾ ਲੱਗਦਾ ਸਤਿਗੁਰ ਜੀ ਆ ਰਹੇ ਨੇ, ਥਾਂ ਥਾਂ ਤੇ ਲੰਗਰ ਲਾਏ ਹੋਏ ਸਿੱਖਾਂ ਵਾਸਤੇ, ਪਿਟਾਵਾਂ ਲੈ ਕੇ ਅਰਪਣ ਕਰਦੇ ਨੇ। ਜਿਵੇਂ ਨਗਰ ਕੀਰਤਨ ਚੱਲਦਾ ਨਾ, ਹਰ ਨਗਰ ਹਰ ਗੁਰੂ ਘਰ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਰੁਮਾਲਾ ਸਾਹਿਬ ਭੇਟਾ ਕਰਦੇ ਨੇ। ਇਲਾਕੇ ਵਿੱਚ ਜਿੰਨੇ ਵੀ ਨਗਰ ਸੀ, ਪਿੰਡ ਸੀ, ਉਹ ਸੰਗਤਾਂ ਨਮਸਕਾਰ ਵੀ ਕਰਦੀਆਂ ਤੇ ਪਿਟਾਵਾਂ ਵੀ ਅਰਪਣ ਕਰਦੀਆਂ। ਦੋ ਦੋ ਚਾਰ ਚਾਰ ਮਿੰਟ ਸਤਿਗੁਰ ਰੁਕਦੇ ਜਾਂਦੇ ਨੇ। ਇੱਕ ਦਿਵਸ ਮਗ ਚੱਲ ਬੋ ਰਹੇ ਹੋ,
ਜੈ ਸਿੰਘ ਦੂਤ ਆਨ ਤਬ ਕਹੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਤਿਗੁਰ ਜੀ ਚੱਲਦੇ ਨੇ, ਚੱਲਦੇ ਕੇ ਰੁਕ ਰੁਕ ਕੇ ਸਫ਼ਰ ਤੈਅ ਕਰਦੇ ਨੇ ਸੰਗਤਾਂ ਨੂੰ ਮਿਲਦੇ ਹੋਏ। ਕਹਿੰਦੇ ਸ਼ਾਮ ਦਾ ਵੇਲਾ ਹੋਇਆ, ਰਾਜਾ ਜੈ ਸਿੰਘ ਸਵਾਈ ਜੋ ਰਹਿਣ ਵਾਲਾ ਸੀ ਜੈਪੁਰ ਰਾਜਸਥਾਨ ਦਾ ਰਾਜਾ, ਤੇ ਔਰੰਗਜ਼ੇਬ ਦੇ ਕੋਲ ਬੈਠ ਕੇ ਉਹਨੇ ਆਪਣਾ ਸ਼ਾਸਨ ਚਲਾਇਆ। ਬੜੀ ਮਿੱਤਰਤਾ ਵਧਾਈ ਹੈ। ਅੱਜ ਉਹ ਰਾਜਾ ਜੈ ਸਿੰਘ ਸਵਾਈ ਦਾ ਭੇਜਿਆ ਹੋਇਆ ਦੂਤ, ਹਲਕਾਰਾ, ਪੱਤਰਕਾਰ, ਪ੍ਰਵਾਨਾ ਰਸਤੇ ਵਿੱਚ ਆਣ ਮਿਲਿਆ। ਸ਼ਾਹ ਕਾਲੇ ਘੋੜੇ ਤੇ ਸਵਾਰ, ਜਦੋਂ ਉਹਨੇ ਵੇਖਿਆ ਵੀ ਸਤਿਗੁਰਾਂ ਨੇ ਇੱਥੇ ਤੰਬੂ ਲਾਏ, ਰਾਤ ਕੱਟ ਰਹੇ ਨੇ, ਉੱਥੇ ਰੁਕਿਆ। ਅੱਜ ਦੀ ਰਾਤ ਉਹਨੇ ਵੀ ਕੱਟੀ ਹੈ। ਲਿਖ ਸੁਧ ਮੈਂ ਅਬ ਪਠੋ ਅਗਾਰੀ, ਸੁਣਹਿ ਨਿਰਪਤ ਹਵੇ ਹਰਖਤ ਭਾਰੀ। ਆਕੇ ਸਤਿਗੁਰਾਂ ਨੂੰ ਮੱਥਾ ਟੇਕਿਆ ਸਵੇਰ ਵੇਲੇ, ਕਹਿੰਦਾ ਮਹਾਰਾਜ ਮੈਂ ਬਾਦਸ਼ਾਹ ਕੋਲੋਂ ਚੱਲ ਕੇ ਆਇਆ, ਉੱਥੇ ਦੀ ਨਵੀਂ ਤਾਜ਼ੀ ਤੁਹਾਨੂੰ ਸੁਣਾਉਣਾ ਤੇ ਤੁਹਾਡੀ ਖਬਰ ਬਾਦਸ਼ਾਹ ਨੂੰ ਦੇਣੀ ਜਾ ਕੇ, ਕਿਉਂਕਿ ਆਪ ਜੀ ਦਾ ਸਫ਼ਰ ਬੜਾ ਥੋੜਾ ਰਹਿ ਗਿਆ, ਇੱਕ ਦੋ ਦਿਨ ਮੈਨੂੰ ਵੀ ਪਹੁੰਚਦਿਆਂ ਲੱਗ ਜਾਣੇ ਨੇ, ਤੇ ਚਾਰ ਕੁ ਦਿਨ ਦਾ ਸਮਾਂ ਆਪ ਜੀ ਨੂੰ ਵੀ ਲੱਗਣਾ, ਤੇ ਮੈਂ ਬਾਦਸ਼ਾਹ ਨੂੰ ਜਾ ਕੇ ਦੱਸਦਿਆਂ ਤੁਸੀਂ ਕਿਵੇਂ ਆ ਰਹੇ ਹੋ, ਕਿੰਨੀ ਕੁ ਸੰਗਤ ਹੈ, ਤਾਂ ਜੋ ਉਹ ਮਾਣ ਸਨਮਾਨ ਦਾ ਇੰਤਜ਼ਾਮ ਕਰ ਲਏ। ਇੰਨੀਆਂ ਸੰਗਤਾਂ ਨੂੰ ਸੰਭਾਲਣਾ, ਉਹਨਾਂ ਦੀ ਸੇਵਾ ਕਰਨੀ, ਇਹ ਕਮ ਸੇ ਕਮ ਰਾਜੀ ਨੂੰ ਪਤਾ ਤੇ ਹੋਵੇ ਵੀ ਕਿੰਨੀ ਕੁ ਸੰਗਤ ਆ ਰਹੀ ਹੈ, ਕਿੰਨੀ ਨੂੰ ਅਸੀਂ ਰਿਸੀਵ ਕਰ ਸਕਦੇ ਹਾਂ। ਇਸੇ ਕਰਕੇ ਉਹ ਪਲ ਪਲ ਦੀ ਜਾਣਕਾਰੀ ਰਾਜਾ ਜੈ ਸਿੰਘ ਸਵਾਈ ਆਪਣੇ ਦੂਤਾਂ ਤੋਂ ਲੈਂਦਾ ਰਹਿੰਦਾ, ਜੋ ਦਿੱਲੀ ਤੋਂ ਚੱਲ ਕੇ ਆਉਂਦੇ ਨੇ। ਰਾਵਰ ਕੇ ਆਵਹੇ ਅਗਵਾਈ, ਸਾਦਰ ਰੱਖ ਹੈ ਅਧਿਕ ਵਡਾਈ। ਸਤਿਗੁਰ ਜੀ ਸਾਡੀ ਕੋਸ਼ਿਸ਼ ਹੈ ਜਦੋਂ ਆਪ ਦੀ ਚੱਲ ਕੇ ਦਿੱਲੀ ਆਵੋ, ਰਾਜਾ ਜੈ ਸਿੰਘ ਸਵਾਈ ਦਿੱਲੀ ਤੋਂ ਬਾਹਰ ਆਵੇ ਚੱਲ ਕੇ, ਅੱਗੋਂ ਸਤਕਾਰ ਸਹਿਤ ਲੈਣ ਵਾਸਤੇ ਆਓ, ਭਗਤ ਕਰਨ ਵਾਸਤੇ ਜੀ ਆਇਆ ਆਖ ਲਓ, ਇਹ ਤੇ ਸਤਕਾਰ ਹੁੰਦਾ ਨਾ। ਪਰ ਸਤਿਗੁਰ ਜੀ ਇਸ ਕੰਮ ਦੇ ਵਾਸਤੇ ਬਾਦਸ਼ਾਹ ਨੂੰ ਅੰਦਾਜ਼ਾ ਹੋਣਾ ਚਾਹੀਦਾ ਹੈ, ਆਪ ਜੀ ਕਦੋਂ ਤੱਕ ਆਓਗੇ। ਬਟ ਸਮਾਜ ਸੋ ਪੂਰੀ ਪਰਵੇਸ਼ ਹੈ, ਦਰਸ ਹੈ ਤੁਮਕੋ ਸਿੱਖ ਅਸ਼ੇਸ਼ ਹੈ। ਦੂਜੀ ਗੱਲ, ਇਹ ਪੱਤਰਕਾਰ ਕਿਉਂ ਲੈ ਕੇ ਜਾਣੀ ਚਾਹੁੰਦਾ ਹੈ? ਦਿੱਲੀ ਦੀਆਂ ਸੰਗਤਾਂ ਨੂੰ ਪਤਾ ਹੋਵੇ ਆਪ ਜੀ ਨੇ ਅੰਦਾਜ਼ਨ ਇਸ ਸਮੇਂ ਇਸ ਥਾਂ ਤੇ ਆਉਣਾ ਹੈ, ਤੇ ਉਹ ਸੰਗਤਾਂ ਵੀ ਸਤਿਗੁਰ ਜੀ ਆਪ ਜੀ ਦੇ ਦਰਸ਼ਨਾਂ ਵਾਸਤੇ ਨਿਯਤ ਥਾਂ ਤੇ ਦਿੱਲੀ ਤੋਂ ਬਾਹਰ ਆ ਜਾਣ, ਨਮਸਕਾਰ ਲਈ, ਸਵਾਗਤ ਲਈ। ਗੁਰੂ ਜੀ ਇਸੇ ਕਰਕੇ ਮੈਨੂੰ ਰਾਜਾ ਜੈ ਸਿੰਘ ਸਵਾਈ ਨੇ ਤੁਹਾਡੇ ਪਾਸ ਭੇਜਿਆ ਏ। ਸੁਣ ਸਤਿਗੁਰ ਨੇ ਬਚ ਫਰਮਾਇਓ, ਮਤ ਹਮਰੋ ਜਿਮ ਤੁਮ ਲਖ ਪਾਇਓ। ਹਰਿ ਕ੍ਰਿਸ਼ਨ ਪਾਤਸ਼ਾਹ ਜੀ ਹੱਸ ਪਏ, ਉਮਰ ਛੋਟੀ ਹੈ, ਬੜਾ ਪਿਆਰ ਕਰਦੇ ਨੇ। ਕਹਿੰਦੇ ਦੂਤ ਜੀ ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ, ਸ਼ਾਇਦ ਤੁਹਾਨੂੰ ਵੀ ਯਾਦ ਹੋਣਾ ਸਾਡਾ ਮਤ ਕੀ, ਵਿਚਾਰ ਕੀ, ਖਿਆਲ ਕੀ। ਕਹਿੰਦਾ ਮਰਜ਼ ਦੱਸ ਦਿਓ। ਗੁਰੂ ਜੀ ਕਹਿੰਦੇ ਇੱਕੋ ਵਾਦਾ ਸੀ ਸਾਡਾ ਪਹਿਲਾਂ ਵੀ ਤੇ ਹੁਣ ਵੀ ਉਹੀ ਹੈ। ਐਸੇ ਤਹਾਂ ਜਾਏ ਤੁਮ ਭਖੋ, ਪ੍ਰਣ ਪੂਰਨ ਕੋ ਉਰ ਅਭਿਲਾਖੋ। ਤੇ ਜਾ ਕਰਕੇ ਇੱਕੋ ਸੂ ਖਬਰ ਆਪਣੇ ਬਾਦਸ਼ਾਹ ਰਾਜਾ ਜੈ ਸਿੰਘ ਸਵਾਈ ਨੂੰ ਦੇ ਦਿਓ ਵੀ ਸਤਿਗੁਰ ਜੀ ਆਪਣੇ ਉਸ ਬੋਲ ਪਗਾਉਣ ਦੀ ਗੱਲ ਕਰਦੇ ਨੇ, ਰਾਜਾ ਤੈਨੂੰ ਪ੍ਰਣ ਯਾਦ ਹੈ, ਜੇ ਅਜੇ ਵੀ ਤੈਨੂੰ ਢਿੱਲ ਮੱਠ ਲੱਗਦੀ ਤੇ ਸਾਨੂੰ ਖੱਤ ਤੇ ਜਵਾਬ ਦੇ ਦੇ, ਅਸੀਂ ਨਾ ਦਿੱਲੀ ਆਈਏ, ਸ਼ਾਇਦ ਆਪ ਜੀ ਨੂੰ ਪ੍ਰਣ ਯਾਦ ਹੋਣਾ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਕੋਈ ਪ੍ਰਣ ਕੀਤਾ ਜੋ ਗੁਰੂ ਹਰਿ ਸਾਹਿਬ ਜੀ ਨੇ ਵੀ ਪੂਰਾ ਕਰਕੇ ਵਿਖਾਇਆ ਸੀ। ਇਸੇ ਕਰਕੇ ਸਤਿਗੁਰ ਜੀ ਦੂਤ ਨੂੰ ਕਹਿੰਦੇ ਨੇ ਬਾਕੀ ਤੁਸੀਂ ਸਤਕਾਰ ਦੀਆਂ ਗੱਲਾਂ ਛੱਡ ਦਿਓ, ਆਪਣਾ ਵਚਨ ਨਿਭਾਇਓ ਜੋ ਅਸੀਂ ਵੀ ਨਿਭਾਉਣਾ ਹੈ। ਗੁਰ ਕੇਸ਼ਰ ਸੋ ਮਿਲਹਿ ਨਾ ਜੈਸੇ, ਉਚਿਤ ਕਰਨ ਕੋ ਤੁਮ ਹੋ ਤੈਸੇ। ਹੁਣ ਸਤਿਗੁਰ ਜੀ ਬੋਲ ਰਹੇ ਨੇ ਵਚਨ ਤੇ ਉਹ ਪੱਤਰਕਾਰ ਹਲਕਾਰਾ ਨਾਲ ਦੀ ਨਾਲ ਲਿਖੀ ਜਾਂਦਾ ਹੈ। ਸਤਿਗੁਰ ਕਹਿੰਦੇ ਸਾਡਾ ਪ੍ਰਣ ਸੀ ਤੁਰਕੇਸ਼ਰ, ਤੁਰਕਾਂ ਦਾ ਈਸ਼ਵਰ ਮਾਲਕ ਰਾਜਾ ਪਾਪੀ ਔਰੰਗਜ਼ੇਬ ਦੁਸ਼ਟ। ਅਸੀਂ ਪ੍ਰਤਿਗਿਆ ਕੀਤੀ ਸੀ ਜਿੰਨੀ ਦੇਰ ਤੱਕ ਇਹ ਸਰੀਰ ਵਿੱਚ ਸਵਾਸ ਹੋਣਗੇ, ਜਿੰਦ ਜਾਨ ਹੋਏਗੀ, ਇਹਨਾਂ ਅੱਖਾਂ ਨਾਲ ਦੁਸ਼ਟ ਦੇ ਦੀਦਾਰ ਨਹੀਂ ਕਰਾਂਗੇ। ਆਖੋ ਸਤਨਾਮ, ਨਾ ਉਸ ਪਾਪੀ ਦੇ ਦਰਸ਼ਨ ਕਰਨੇ ਨਾ ਦਰਸ਼ਨ ਦੇਣੇ ਨੇ। ਆਪ ਜਾਏ ਸਮਝਾਵੋ ਰਾਜਾ, ਹਮ ਆਵਤ ਲੈ ਮਿਲਹੋ ਸਮਾਜਾ। ਆਪਣੇ ਬਾਦਸ਼ਾਹ ਨੂੰ ਜਾ ਕੇ ਕਹਿ ਦਿਓ ਤੂੰ ਇਸ ਪਾਸੇ ਤੂੰ ਆਪਣਾ ਪੱਖ ਪੂਰ ਕੇ ਰੱਖੀ, ਅਸੀਂ ਵੀ ਆਏ। ਇਹ ਨਾ ਹੋਵੇ
ਰਾਜਾ ਜੈ ਸਿੰਘ ਸਵਾਈ ਕੱਲ ਸਾਹਮਣੇ ਆ ਕੇ ਕਹਿੰਦੇ ਮਹਾਰਾਜ ਮੇਰੀ ਤੇ ਮਜਬੂਰੀ, ਮੈਂ ਕੀ ਕਰ ਸਕਦਾ, ਮੈਂ ਤੇ ਕੋਸ਼ਿਸ਼ ਕੀਤੀ ਸੀ ਜੀ, ਔਰੰਗਜ਼ੇਬ ਮੰਨਦਾ ਨੀ। ਮਹਾਰਾਜ ਕਹਿੰਦੇ ਭਾਈ ਅਸੀਂ ਆਪਣਾ ਬਚਨ ਤੋੜ ਨਹੀਂ ਸਕਦੇ, ਜੋ ਬਚਨ ਸੰਗਤ ਵਿੱਚ ਕਹਿ ਦਿੱਤਾ ਉਹਦੇ ਪਿੱਛੇ ਸਿਰ ਤੇ ਚਲਿਆ ਜਾਏਗਾ, ਪਰ ਬਚਨ ਮੁੜਨਾ ਨਹੀਂ। ਔਰ ਸੰਗਤ ਕੋ ਦੇਹੋ ਸੁਣਾਈ, ਅਗਲੀ ਗੱਲ ਗੁਰੂ ਸਾਹਿਬ ਕਹਿ ਰਹੇ ਨੇ, ਭਾਈ ਦਿੱਲੀ ਸ਼ਹਿਰ ਵਿਚ ਰਹਿਣ ਵਾਲੇ ਉਹ ਮਸੰਦ ਸਿੱਖ, ਉਦੋਂ ਸਾਰੇ ਮਸੰਦ ਮਾੜੇ ਨਹੀਂ ਸੀ, ਸਾਰੇ ਸਿੱਖ ਅੱਜ ਵੀ ਮਾੜੇ, ਮਨ ਚ ਭੁਲੇਖਾ ਨਾ ਹੋਵੇ ਵੀ ਸਿੱਖ ਮਾੜੇ ਹੁੰਦੇ ਨੀ, ਸਿੱਖ ਨੀ ਮਾੜਾ ਹੁੰਦਾ, ਕੋਈ ਕੋਈ ਮੇਰੇ ਵਰਗਾ ਮਾੜਾ ਹੁੰਦਾ, ਸਤਨਾਮ ਸਿੱਖ ਤੇ ਬਹੁਤ ਚੰਗੇ ਨੇ, ਸਿੱਖ ਧਰਮ ਚੰਗਿਆਂ ਦਾ ਧਰਮ ਹੈ, ਜੋ ਸਿਰਫ ਸੱਚ ਨਾਲ ਜੁੜਿਆ ਹੈ, ਹੋ ਸਕਦਾ ਕੋਈ ਸਾਡੇ ਵਰਗਾ ਵਿੱਚ ਆ ਜੇ ਮਾੜਾ ਚੰਗਾ, ਤੇ ਸਭ ਨੂੰ ਥੋੜਾ ਕਿਹਾ ਜਾਂਦਾ ਮਾੜਾ। ਕੁਛ ਮਸੰਦ ਮਾੜੇ ਸੀ ਜੋ ਰਾਮ ਰਾਏ ਦੇ ਪੱਖੀ ਸੀ, ਜਿਨ੍ਹਾਂ ਬਾਰੇ ਤੁਸੀਂ ਸੁਣਿਆ, ਸ਼ਰਾਬਾਂ ਪੀਂਦੇ ਸੀ, ਬੇਸਬਾਵਾ ਭੋਗਦੇ ਸੀ, ਘਰ ਘਰ ਜਾ ਕੇ ਲੁੱਟ ਮਾਰ ਕਰਦੇ ਸੀ, ਸਿੱਖਾਂ ਨੂੰ ਕੁੱਟਦੇ ਸੀ, ਕੋਈ ਗੁਰੂ ਮਾਰਿਓ, ਗੁਰੂ ਰਾਮ ਰਾਏ ਜੀ ਨੇ ਸੰਬੰਧ ਮੰਗਿਆ ਤੇ ਤੁਸੀਂ ਮਰ ਗਏ, ਦਿੰਦੇ ਕਿਉਂ ਨੇ, ਮੁਰਗੇ ਖਾਣੇ, ਸ਼ਰਾਬਾਂ ਪੀਣੀਆਂ, ਮਾੜੇ ਕਰਮ ਕਰਨੇ, ਉਹ ਸੀ ਕੱਚੇ ਪੱਕੇ, ਤੇ ਜਿਹੜੇ ਗੁਰੂ ਘਰ ਦੇ ਸੱਚੇ ਮਸੰਦ ਜਥੇਦਾਰ ਸਿੱਖ ਸੀ, ਮਸੰਦਾਰ ਤੋਂ ਤਾਂ ਅਹੁਦਾ ਇਹ ਜਥੇਦਾਰ ਹੈ। ਮਰਦ ਕਹਿੰਦੇ ਉਹਨਾਂ ਨੂੰ ਕਹਿ ਦਿਓ ਸੰਗਤਾਂ ਨੂੰ ਇਕੱਠੀਆਂ ਕਰਕੇ ਲੈ ਆਉਣ ਭਾਈ, ਤਾਂ ਜੋ ਮੁਲਾਕਾਤ ਹੋ ਸਕੇ। ਇਮ ਸਤਿਗੁਰ ਆਏ ਸਜਬ ਦੀਨਸ, ਦੂਤ ਤਿਆਰ ਹੋਵੇ ਚਲਵੇ ਕੀਨਸ। ਜਿੰਨੇ ਬਚਨ ਸਤਿਗੁਰਾਂ ਨੇ ਆਖੇ ਉਸ ਦੂਤ ਨੇ ਖੱਤ ਤੇ ਲਿਖ ਲਏ, ਆਗਿਆ ਮੰਗੀ, ਕਹਿੰਦਾ ਮਹਾਰਾਜ ਜਾ ਸਕਦਾ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਕਹਿੰਦੇ ਜੁਗ ਜੁਗ ਜੀਓ ਜਾਓ ਭਾਈ, ਸਾਡੇ ਜਾਣ ਤੋਂ ਪਹਿਲਾਂ ਇਹ ਸੁਨੇਹਾ ਆਪਣੇ ਬਾਦਸ਼ਾਹ ਨੂੰ ਪਰਪੱਕ ਕਰਾ ਦਿਓ, ਪੱਕਾ ਕਰਾ ਦਿਓ, ਤਾਂ ਜੋ ਉਹ ਵੀ ਆਪਣੀ ਜ਼ੁਬਾਨ ਤੇ ਪੱਕਾ ਰਹੇ। ਪੰਥ ਵਿਸਾਲ ਉਲੰਘ ਉਤਾਲ, ਪੁਰ ਮਹਿ ਪਹੁੰਚਿਓ ਆਨੰਦ ਨਾਲ। ਕਹਿੰਦੇ ਸਤਿਗੁਰਾਂ ਤੋਂ ਲੈ ਕੇ ਆ ਗਿਆ ਇਹ ਦੂਤ, ਹੁਣ ਕਿੱਥੇ ਚੱਲੇ ਆ, ਦਿੱਲੀ ਆ ਗਏ ਆ, ਦਿੱਲੀ ਪਹੁੰਚਿਆ ਰਾਜਾ ਜੈ ਸਿੰਘ ਸਵਾਈ ਦੇ ਮਹਿਲਾਂ ਵਿੱਚ, ਆ ਕੇ ਪੈਰਾਂ ਤੇ ਟੇਕਿਆ ਮੱਥਾ, ਰਾਜਨ ਮਹਾਰਾਜ ਚੱਕੋ ਖੱਤ। ਜਦੋਂ ਬਾਦਸ਼ਾਹ ਜੈ ਸਿੰਘ ਸਵਾਈ ਨੇ ਖੱਤ ਪੜਿਆ, ਨੇਤਰ ਡੁੱਲ ਪਏ, ਗੁਰੂ ਸਾਹਿਬ ਦੇ ਬਚਨ ਲਿਖੇ, ਜੋ ਜੋ ਸਤਿਗੁਰਾਂ ਬੋਲਿਆ ਉਹੀ ਕੁਝ ਲਿਖਿਆ ਹੋਇਆ ਸੀ। ਜਾਏ ਮਿਲਿਓ ਜੈ ਸਿੰਘ ਸਵਾਈ, ਸਕਲ ਹਕੀਕਤ ਕਥਤ ਸੁਣਾਈ। ਉਸ ਦੂਤ ਨੇ ਜੋ ਕੁਝ ਸੁਣਿਆ ਸੀ, ਜੋ ਕੁਝ ਲਿਖਿਆ ਸੀ ਰਾਜਾ ਜੈ ਸਿੰਘ ਸਵਾਈ ਨੂੰ, ਸਭ ਕੁਝ ਹੀ ਸੁਣਾਤਾ ਬਾਦਸ਼ਾਹ। ਸਤਿਗੁਰ ਤੇ ਆਪਣੇ ਵਾਅਦੇ ਤੇ ਖਰੇ ਨੇ, ਪੱਕੇ ਨੇ, ਕਿਤੇ ਤੁਸੀਂ ਨਾ ਡੋਲ ਜਿਓ, ਆਖੋ ਸਤਨਾਮ, ਤੁਸੀਂ ਨਾ ਡੋਲ ਜਿਓ, ਤੁਹਾਡੇ ਤੇ ਆਸ ਰੱਖ ਕੇ ਉਮੀਦ ਲਾ ਕੇ ਪਾਤਸ਼ਾਹ ਜੀ ਆ ਰਹੇ ਨੇ। ਮਹਾਰਾਜ ਸੁਣ ਮੇਰੀ ਬਾਤ, ਰਾਵਰ ਭਾਗ ਮਹਿਦ ਬਖਿਆਤ। ਪਾਤਸ਼ਾਹ ਸੁਣ ਕੇ ਬੜਾ ਖੁਸ਼ ਹੋਇਆ, ਕਹਿੰਦਾ ਤੈਨੂੰ ਵੀ ਨਮਸਕਾਰ, ਤੂੰ ਮੇਰੇ ਸਤਿਗੁਰਾਂ ਨੂੰ ਮੱਥਾ ਟੇਕ ਕੇ ਆਇਆ, ਉਹ ਦੀਦਾਰ ਕਰਕੇ ਆਏ। ਅੱਗੋ ਦੂਤ ਕਹਿੰਦਾ ਰਾਜਨ ਤੁਸੀਂ ਬੜੇ ਕਰਮਾਂ ਵਾਲੇ ਹੋ, ਬੜੇ ਵੱਡੇ ਭਾਗ ਤੁਹਾਡੇ ਨੇ, ਇਹ ਮੇਰਾ ਦਿਲ ਆਖਦਾ ਏ। ਬਹੁਤ ਵਾਰ ਪੂਰਬ ਬਤਿਆਇਓ, ਅਨ ਬਨ ਕਾਰਜ ਭੀ ਬਨ ਜਾਇਓ। ਕਹਿੰਦਾ ਮੈਂ ਆਪਣੀ ਜ਼ਿੰਦਗੀ ਚ ਬੜੀ ਵਾਰ ਤੁਹਾਨੂੰ ਅਜ਼ਮਾ ਕੇ ਵੇਖੇ ਆ, ਜਦ ਵੀ ਤੁਸੀਂ ਕੋਈ ਧਰਮ ਦਾ ਕਰਮ ਕਰਦੇ ਹੋ ਗੱਲ ਸਿਰ ਹੀ ਲਾ ਦਿੰਦੇ ਹੋ, ਆਖੋ ਸਤਨਾਮ, ਧਰਮ ਦੇ ਕਾਰਜ ਵਿੱਚ ਤੁਹਾਡੀ ਕਦੇ ਅੜਚਣ ਨਹੀਂ ਆਈ, ਕਦੇ ਅੜਿੱਕਾ ਹੀ ਨੀ ਬਣਿਆ, ਤੁਸੀਂ ਜਿਸ ਕਾਰਜ ਨੂੰ ਹੱਥ ਪਾਇਆ ਉਹ ਫਤਿਹ ਹੋ ਗਿਆ। ਆ ਜਿਹੜਾ ਕੰਮ ਆਪਾਂ ਕਰ ਰਹੇ ਹਾਂ ਇਹ ਕੋਈ ਸੌਖਾ ਨਹੀਂ। ਜੇ ਔਰੰਗਜ਼ੇਬ ਦੀ ਗੱਲ ਕਰੀਏ ਨਾ, ਹਿੰਦੁਸਤਾਨ ਦਾ ਬਾਦਸ਼ਾਹ ਹੈ, ਕੁੱਲ ਕਾਇਨਾਤ ਤੇ ਉਹਦਾ ਰਾਜ ਹੈ, ਉਹਦਾ ਸ਼ਾਸਨ ਹੈ, ਉਹ ਅੱਡੀ ਚੋਟੀ ਦਾ ਜ਼ੋਰ ਲਾ ਲਏ, ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੂੰ ਦਿੱਲੀ ਨਹੀਂ ਬੁਲਾ ਸਕਦਾ। ਕਿੰਨਾ ਮਰਜ਼ੀ ਜ਼ੋਰ ਲਾ ਲਏ, ਜਿੰਨੀ ਮਰਜ਼ੀ ਫੌਜ ਲਾ ਲਏ, ਜੇ ਸਤਿਗੁਰਾਂ ਲਕੀਰ ਖਿੱਚ ਦਿੱਤੀ ਉਹਦੇ ਮੱਥੇ ਲੱਗਣਗੇ ਨਹੀਂ। ਇਤ ਆਵਨ ਕੋ ਜਿਨ ਹੋਣਾ ਆਸ਼ੈ, ਕਿਮ ਹੋਣਾ ਮਨ ਹੈ ਕਥੰ ਪ੍ਰਕਾਸ਼ੈ। ਬਾਦਸ਼ਾਹ ਦੀ ਜਿਨ੍ਹਾਂ ਸਤਿਗੁਰਾਂ ਦਾ ਕੋਈ ਵਿਚਾਰ ਨੀ ਸੀ, ਇਰਾਦਾ ਨੀ ਸੀ, ਖਿਆਲ ਨੀ ਸੀ ਦਿੱਲੀ ਆਉਣ ਦਾ, ਜਦੋਂ ਤੇਰੇ ਪ੍ਰੇਮ ਨੂੰ ਸਤਿਗੁਰਾਂ ਨੇ ਉੱਥੇ ਬੈਠਿਆਂ ਪਰਖ ਲਿਆ ਨਾ, ਵੇਖ ਅੱਜ ਤੇਰੇ ਕਰਕੇ ਸਤਿਗੁਰ ਆ ਪਾ ਰਹੇ, ਆਖੋ ਸਤਨਾਮ, ਤੇਰੇ ਕਰਕੇ।
ਰਾਜਾ ਜੈ ਸਿੰਘ ਸਵਾਈ ਦੀ ਅੱਖ ਡੁੱਲ ਪਈ, ਅਥਰੂ ਆਏ, ਹੰਝੂਆਂ ਨਾਲ ਉਹਦਾ ਸਰੂਪ ਉੱਪਰ ਗਿਆ। ਕਿਉਂ? ਕਹਿੰਦਾ ਦਾਤਾ ਜੀ ਮੈਂ ਇੰਨੇ ਜੋਗਾ ਨਹੀਂ ਜਿੰਨਾ ਤੁਸੀਂ ਨਵਾਜ ਰਹੇ ਹੋ। ਰਾਜਾ ਸੀ ਉਹ ਦੁਨੀਆਂ ਦਾ, ਪਰ ਧਰਮ ਦੀ ਦੁਨੀਆਂ ਵਿੱਚ ਵੀ ਜੈ ਸਿੰਘ ਸਵਾਈ ਰਾਜਾ ਬਣ ਗਿਆ, ਇੰਨਾ ਮਹਾਨ ਹੋ ਗਿਆ। ਇਸੇ ਕਰਕੇ ਦੂਤ ਸੱਚੀ ਸਿਫਤ ਕਰਦਾ ਏ, ਜੋ ਤੁਮ ਨਾਮ ਸੁਨਤ ਚਲ ਆਏ, ਦੀਨ ਦੁਨੀ ਜੋ ਹੋਤ ਸਹਾਏ। ਜਿਹੜੇ ਸਤਿਗੁਰ ਦੀਨ ਦੁਨੀਆਂ ਦੇ ਮਾਲਕ ਨੇ, ਸ੍ਰਿਸ਼ਟੀ ਵਿੱਚ ਹਰ ਇੱਕ ਦੇ ਸਹਾਇਕ ਨੇ, ਜਿਨ੍ਹਾਂ ਕੇ ਸਾਰਾ ਜਮਾਨਾ ਝੁਕਦਾ ਤੇ ਪਾਣੀ ਭਰਦਾ, ਰਾਜਾ ਜੈ ਸਿੰਘ ਸਵਾਈ ਮਾਣ ਨਾ ਕਰੀਓ, ਸਤਿਗੁਰ ਤੇਰੇ ਬੁਲਾਏ ਆ ਰਹੇ ਨੇ। ਉਹ ਬਾਦਸ਼ਾਹ ਤਾਂ ਹੀ ਰੋਵੇ, ਖੁਸ਼ੀ ਦੇ ਅਥਰੂ ਨੇ। ਕਹਿੰਦਾ ਇੰਨੇ ਵੱਡੇ ਭਾਗ ਮੇਰੇ ਸਤਿਗੁਰਾਂ ਬਣਾ ਦਿੱਤੇ, ਸੱਤ ਜਨਮ ਲੈ ਕੇ ਵੀ ਗੁਰੂ ਦਾ ਕਰਜ਼ਾ ਨੀ ਲਾ ਸਕਦਾ, ਖੋ ਸਤਨਾਮ ਸੱਤ ਜਨਮ ਲੈ ਕੇ। ਰਾਜਾ ਜੈ ਸਿੰਘ ਸਵਾਈ ਨੇ ਅਥਰੂ ਸਾਫ ਕੀਤੇ, ਕਹਿੰਦਾ ਹੋਰ ਸਤਿਗੁਰ ਕੀ ਕਹਿੰਦੇ ਸੀ, ਮੈਨੂੰ ਉਹ ਵੀ ਸੁਣਾ ਦਿਓ। ਮੈਂ ਆਵਨ ਕਹੋ ਕਾਰਨ ਭਾਰੀ, ਸੁਣੋ ਆਪ ਮੈਂ ਕਰੋ ਉਚਾਰੀ। ਐ ਬਾਦਸ਼ਾਹ, ਤੁਸੀਂ ਜਿਹੜਾ ਵਾਦਾ ਸਤਿਗੁਰਾਂ ਨਾਲ ਕੀਤਾ ਉਹ ਨਿਭਾ ਦਿਓ, ਬਸ ਮਰਦ ਨੇ ਆਹੀ ਕਿਹਾ। ਤੇ ਦੂਜਾ ਹੁਕਮ ਕੀਤਾ ਵੀ ਦਿੱਲੀ ਦੀਆਂ ਸੰਗਤਾਂ ਨੂੰ ਸੁਨੇਹਾ ਦੇ ਦਿਓ, ਭਾਈ ਅਸੀਂ ਆਉਣਾ। ਕਹਿੰਦਾ ਜੀ ਸਤ ਬਚਨ, ਪਰ ਰਾਜਾ ਆਪਣੇ ਆਪ ਨੂੰ ਭਾਗਸ਼ਾਲੀ ਜਾਣਦਾ ਹੈ ਵੀ ਜਿਸ ਔਰੰਗਜ਼ੇਬ ਦੇ ਬੁਲਾਏ ਤੋਂ ਗੁਰੂ ਹਰ ਰਾਏ ਪਾਤਸ਼ਾਹ ਨਹੀਂ ਆਏ, ਤੇ ਮੇਰੇ ਪਿਆਰ ਦੇ ਸੱਦੇ ਤੋਂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਆ ਗਏ। ਆਖੋ ਸਦ ਨਾਮ ਲੱਗੀ ਹੈ ਨਾ, ਕਿਸਮਤ ਵਾਲਾ ਨਾ, ਇਸੇ ਕਰਕੇ ਖੁਸ਼ ਬਣਾਏ। ਮੈਂ ਮਲੇਸ਼ ਕੋ ਦਰਸ਼ਨ ਲੈਣਾ, ਨਿਕਟ ਜਾਏ ਆਪਣੋ ਨਹਿ ਦੇਣਾ। ਪਰ ਬਾਦਸ਼ਾਹ ਜੀ ਤੁਸੀਂ ਵੀ ਆਪਣੀ ਪ੍ਰਤੱਗਿਆ ਨਿਭਾਇਓ, ਭਾਵੇਂ ਜਿੰਦ ਜਾਨ ਚਲੀ ਜਾਏ, ਕੁਛ ਵੀ ਹੋ ਜੇ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਤੇ ਕਹਿ ਦਿੱਤਾ ਸੀ, ਪਾਪੀ ਮਲੇਸ਼ ਔਰੰਗਜ਼ੇਬ ਦੇ ਦਰਸ਼ਨ ਨਾ ਕਰਨੇ ਨਾ ਦਰਸ਼ਨ ਦੇਣੇ, ਸਤਿਗੁਰ ਦਿੱਲੀ ਆ ਰਹੇ ਨੇ, ਔਰੰਗਜ਼ੇਬ ਨੇ ਕਰਤੂਤ ਕਰਨੀ ਉਹ ਕਰਨੀ ਹੈ, ਉਹਨੇ ਨੀ ਹਟਣਾ। ਉਹਨੇ ਕਹਿਣਾ ਮੈਨੂੰ ਕੌਣ ਰੋਕ ਸਕਦਾ, ਮੈਂ ਤੇ ਬੁਲਾਇਆ। ਇਹਦੇ ਵਿੱਚ ਜ਼ਿੰਮੇਵਾਰ ਤੁਸੀਂ ਬਣਦੇ ਹੋ, ਆਪਣੀ ਜ਼ਿੰਮੇਵਾਰੀ ਪਛਾਣੋ। ਪ੍ਰਥਮ ਕੀਓ ਪ੍ਰਣ ਸ਼੍ਰੀ ਹਰਿ ਰਾਏ, ਦੇਹ ਅੰਤ ਲੋ ਸੋ ਨਿਭਾਏ। ਦੇਖੋ ਜੀ ਸਤਿਗੁਰਾਂ ਨੇ ਤੇ ਆਪਣਾ ਪ੍ਰਣ ਨਿਭਾ ਲੈਣਾ ਬਾਦਸ਼ਾਹ, ਕਿਤੇ ਤੂੰ ਨਾ ਡੋਲ ਜੀ, ਤੂੰ ਨਾ ਔਰੰਗਜ਼ੇਬ ਅੱਗੇ ਢਿੱਲਾ ਪੈ ਜੀ, ਕਿਤੇ ਆਖੇ ਜੀ ਮੈਂ ਮਹਾਰਾਜ ਹੁਣ ਕੁਛ ਕਰ ਨਹੀਂ ਸਕਦਾ। ਵੇਖੋ ਗੁਰੂ ਹਰਿ ਰਾਏ ਸਾਹਿਬ ਜੀ ਨੇ ਵੀ ਇਹੀ ਪ੍ਰਣ ਕੀਤਾ ਸੀ, ਜਿਉਂਦੇ ਜੀ ਮਲੇਸ਼ ਦੇ ਦਰਸ਼ਨ ਨਾ ਕਰਨੇ ਨਾ ਦਰਸ਼ਨ ਦੇਣੇ। ਗੁਰੂ ਹਰਿ ਰਾਏ ਪਾਤਸ਼ਾਹ ਕੁਰਤਾ ਗੱਦੀ ਤੇ ਕੀਰਤਪੁਰ ਸਾਹਿਬ ਸੀ, ਸਤਿਗੁਰਾਂ ਨੇ ਸਾਰਾ ਹਿੰਦੁਸਤਾਨ ਹੀ ਘੁੰਮ ਦਿੱਤਾ ਸੀ। ਔਰੰਗਜ਼ੇਬ ਜ਼ੋਰ ਲਾ ਕੇ ਰਹਿ ਗਿਆ, ਸਤਿਗੁਰਾਂ ਨੂੰ ਬੁਲਾ ਨਹੀਂ ਸਕਿਆ, ਬੜੇ ਖੱਤ ਗਏ, ਮਰਜ ਨੇ ਕਿਸੇ ਖੱਤ ਦਾ ਜਵਾਬ ਹੀ ਨਹੀਂ ਦਿੱਤਾ। ਖੋ ਸਤਨਾਮ, ਜੇ ਜਵਾਬ ਵੀ ਦਿੱਤਾ ਤੇ ਕਹਿ ਦਿੱਤਾ ਔਰੰਗਜ਼ੇਬ ਤੇਰਾ ਤੇ ਸਾਡਾ ਕੀ ਮੇਲ, ਤੂੰ ਜ਼ੁਲਮੀ ਹੈ, ਓਏ ਅਸੀਂ ਭਗਤਾਂ ਦੇ ਪਿਆਰੇ ਆ, ਤੇਰਾ ਸਾਡਾ ਮੇਲ ਨਹੀਂ ਹੋ ਸਕਦਾ, ਕਿਉਂਕਿ ਤੂੰ ਮੁਰਾਦ ਬਖਸ਼ ਨਹੀਂ ਬਖਸ਼ਿਆ, ਤੂੰ ਆਪਣੇ ਪੁੱਤ ਨਹੀਂ ਬਖਸ਼ੇ, ਆਪਣੇ ਭਰਾ ਨਹੀਂ ਬਖਸ਼ੇ, ਆਪਣਾ ਪਿਤਾ ਨਹੀਂ ਬਖਸ਼ਿਆ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਪ੍ਰੇਮ ਕੀਤਾ ਤੂੰ ਮਾਰ ਮੁਕਾਏ। ਤਾਰਾ ਸ਼ਕੋ ਸਾਡਾ ਸੇਵਕ ਸੀ, ਕੀ ਵਿਵਹਾਰ ਉਹਦੇ ਨਾਲ ਕੀਤਾ, ਤੜਫਾ ਤੜਫਾ ਕੇ ਰੋਪੜ ਦਿਆਂ ਜੰਗਲਾਂ ਚ ਮਾਰਿਆ ਉਹਨੂੰ, ਭਗਤੀ ਕਰਦਾ ਸੀ। ਇਸੇ ਕਰਕੇ ਮਰਦ ਨੇ ਜਵਾਬ ਦਿੱਤਾ ਸੀ, ਕਹਿੰਦੇ ਸਾਡਾ ਪ੍ਰਣ ਰਿਹਾ ਸਿਰ ਚਲਿਆ ਜਾਊ, ਜਿੰਦ ਜਾਨ ਚਲੀ ਜਾਊ, ਪਰ ਤੇਰੇ ਮੱਥੇ ਨੀ ਲੱਗਣਾ। ਇੱਥੇ ਦੂਤ ਕਹਿੰਦਾ ਹੈ ਜੈ ਸਿੰਘ ਸਵਾਈ ਰਾਜਨ, ਗੁਰੂ ਹਰਿ ਰਾਏ ਪਾਤਸ਼ਾਹ ਜੀ ਸਰੀਰ ਛੱਡ ਗਏ ਪਰ ਪਾਪੀ ਨੂੰ ਦਰਸ਼ਨ ਨਹੀਂ ਦਿੱਤੇ। ਆਖੋ ਸਤਨਾਮ, ਪ੍ਰਣ ਪੂਰਾ ਕੀਤਾ। ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਵੀ ਤੇ ਉਹਨਾਂ ਦੇ ਛੋਟੇ ਸਪੁੱਤਰ ਨੇ, ਉਹ ਵੀ ਉਹੀ ਰੂਪ ਹਨ। ਕਾਦੇ ਬੈਠ ਇਨਹੋ ਪ੍ਰਣ ਕੀਨਾ, ਪਿਤ ਸਭ ਚਹੈ ਨਿਰਬਾਹ ਪ੍ਰਵੀਨਾ। ਇਹਨਾਂ ਨੂੰ ਵੀ ਪ੍ਰਣ ਪਿਤਾ ਜੀ ਨੇ ਕਰਾਇਆ, ਬੇਟਾ ਕੁਰਤਾ ਗੱਦੀ ਤੇ ਬਹਿ ਗਏ, ਜੋ ਪ੍ਰਣ ਸਾਡਾ ਸੀ ਉਹੀ ਤੇਰਾ, ਅਸੀਂ ਤੇ ਨਿਭਾ ਚੱਲੇ, ਹੁਣ ਤੂੰ ਨਿਭਾਉਣਾ। ਕਹਿੰਦੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਵੀ ਪ੍ਰਣ ਕੀਤਾ ਹੋਇਆ, ਜੋ ਮਰਜ਼ੀ ਹੋ ਜੇ, ਪਰ ਯਾਦ ਰੱਖੀ ਬਾਦਸ਼ਾਹ, ਜੇ ਤੂੰ ਕੋਈ ਚਲਾਕੀ ਵੀ ਕਰ ਗਿਆ ਨਾ, ਤੂੰ ਗੁਰੂ ਦਾ ਪ੍ਰਣ ਨਹੀਂ ਤੋੜ ਸਕਦਾ, ਆਪਣਾ ਤੋੜ ਸਕਦਾ। ਆਖੋ ਸਤਨਾਮ, ਤੂੰ ਜਵਾਨੋਂ ਫਿਰ ਸਕਦਾ ਪਰ ਸਤਿਗੁਰਾਂ ਨੇ ਦਰਸ਼ਨ ਨਹੀਂ ਦੇਣੇ, ਜੋ ਮਰਜ਼ੀ ਹੋ ਜੇ। ਕਰਤ ਇਤ ਆਵਤ ਨਾਹੀ, ਜਾਏ ਪ੍ਰਵੇਸ਼ਤ ਜੰਗਲ ਮਾਹੀ। ਇਸੇ ਕਰਕੇ ਸਤਿਗੁਰ ਜੀ ਇੱਥੇ ਆਉਣਾ ਨਹੀਂ ਚਾਹੁੰਦੇ ਸੀ, ਗੁਰੂ ਸਾਹਿਬ ਜੰਗਲ ਦੇਸ਼ ਮਾਲ ਵਿੱਚ ਜਾ ਸਕਦੇ ਸੀ,
ਪਰ ਰਾਜਨ ਤੇਰੇ ਪ੍ਰੇਮ ਦੀ ਖਿੱਚ ਨੇ ਸਤਿਗੁਰਾਂ ਤੋਂ ਜਵਾਬ ਨਹੀਂ ਦਵਾਇਆ। ਮਰਦ ਕਹਿੰਦੇ ਸੀ ਜੀ ਉਹ ਇੰਨਾ ਪ੍ਰੇਮ ਕਰਦਾ ਇੰਨਾ ਤੜਫਦਾ ਕਿਉਂਕਿ ਰਾਜਾ ਜੈ ਸਿੰਘ ਸਵਾਈ ਰੋਜ਼ ਕੜਾ ਪ੍ਰਸ਼ਾਦੀ ਦੇਗ ਬਣਾਉਂਦਾ ਅਰਦਾਸ ਕਰਕੇ ਸੰਗਤਾਂ ਵਿੱਚ ਵੰਡ ਦਿੰਦਾ। ਰੋਜ਼ ਕਹਿੰਦਾ ਸੀ ਮਹਾਰਾਜ ਛੇਤੀ ਆ ਜਾਓ ਮੇਰੇ ਅੰਦਰ ਪਿਆਸ ਆ। ਇੰਨੀ ਇਹਨੇ ਭਾਵਨਾ ਨਾਲ ਬੇਨਤੀ ਕੀਤੀ ਉਹ ਰੰਗਦੇਵ ਦੀ ਕਚਹਿਰੀ ਦੇ ਵਿੱਚ ਸਾਰੇ ਪੱਖੀ ਹੋ ਗਏ ਸੀ ਰਾਜਾ ਜੈ ਸਿੰਘ ਸਵਾਈ ਦੇ, ਪਰ ਕਰਤੂਤ ਗੰਢਾਈ ਸੀ ਰਾਮ ਰਾਏ ਨੇ। ਉਹ ਸੋਚਦਾ ਸੀ ਜੇ ਰੰਗਦੇਵ ਬਾਦਸ਼ਾਹ ਧੋਖੇ ਨਾਲ ਨੀ ਬੁਲਾਉਂਦਾ, ਛਲ ਕਰਕੇ ਨੀ ਬੁਲਾਉਂਦਾ, ਜ਼ੋਰ ਨਾਲ ਨੀ ਬੁਲਾ ਸਕਦਾ, ਮੇਰੇ ਛੋਟੇ ਭਰਾ ਨੂੰ ਕਿਤੇ ਬਾਦਸ਼ਾਹ ਪਿਆਰ ਨਾਲ ਬੁਲਾਨੇ, ਬਾਕੀ ਤੇ ਫਿਰ ਮੈਂ ਸਮਝੂਗਾ। ਹੁਣ ਰਾਮ ਰਾਏ ਦਾ ਤੇ ਪਤਾ ਹੀ ਸਾਫ਼ ਹੋ ਗਿਆ ਉਤੇ ਕਿਸੇ ਜੋਗਾ ਨਹੀਂ, ਕਿਉਂਕਿ ਰਾਜਾ ਜੈ ਸਿੰਘ ਸਵਾਈ ਉਹ ਰੰਗਦੇਵ ਤੋਂ ਬਾਅਦ ਰਾਜਸਥਾਨ ਦਾ ਰਾਜਾ ਹੈ, ਉਹਦਾ ਸ਼ਾਹੀ ਠਾਠ ਬਾਠ ਹੈ, ਕਿੰਨੇ ਰਾਜਪੂਤ ਰਾਜੇ ਨੇ ਸਾਰੇ ਇਹਦੀ ਕਮਾਂਡ ਥੱਲੇ ਨੇ। ਇਸੇ ਕਰਕੇ ਔਰੰਗਜ਼ੇਬ ਇਹਦੀ ਗੱਲ ਮੋੜ ਨਹੀਂ ਸਕਦਾ ਤੇ ਰਾਮ ਰਾਏ ਨਾ ਤਿੰਨਾਂ ਵਿੱਚ ਨਾ ਤੇਰਾਂ ਚ ਆਖੋ ਸਤਨਾਮ। ਭਾਵੇਂ ਕਿ ਉਹ ਕਹਿੰਦਾ ਸੀ ਔਰੰਗਜ਼ੇਬ ਮੇਰੀ ਮੁੱਠੀ ਵਿੱਚ ਹੈ, ਮੈਂ ਬਾਦਸ਼ਾਹ ਦਾ ਭਰਾ ਬਣ ਗਿਆ, ਮੈਂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੂੰ ਦਿੱਲੀ ਚ ਮਰਵਾ ਦੇਣਾ, ਉਹਦੀ ਤੇ ਇਹੀ ਸੋਚ ਸੀ, ਇਹੀ ਥਿਊਰੀ ਤੇ ਕਾਇਮ ਸੀ ਉਹ। ਪਰ ਇੱਥੇ ਰਾਜਾ ਜੈ ਸਿੰਘ ਸਵਾਈ ਨੇ ਰਾਮ ਰਾਏ ਦੀ ਨੈਗੇਟਿਵਿਟੀ ਖਤਮ ਕਰ ਦਿੱਤੀ ਜੋ ਔਰੰਗਜ਼ੇਬ ਉੱਤੇ ਸੀ। ਐਸਾ ਪ੍ਰਭਾਵ ਗੁਰੂ ਘਰ ਦਾ ਦਰਸਾਇਆ, ਔਰੰਗਜ਼ੇਬ ਕਹਿੰਦਾ ਗੁਰੂ ਸਾਹਿਬ ਨੂੰ ਇੱਥੇ ਬੁਲਾ ਲੋ, ਅਸੀਂ ਵੀ ਦਰਸ਼ਨ ਕਰ ਲਾਂਗੇ। ਮੈਂ ਤੁਮਰੇ ਦਿਸ਼ ਤੇ ਕਹਿ ਪ੍ਰੇਮ, ਕਰ ਦਰਸ਼ਨ ਚਾਹਤ ਨਿਜ ਸ਼ੇਮ। ਬਾਦਸ਼ਾਹ ਮੈਂ ਤੇ ਤੇਰੀ ਤਰਫ ਤੋਂ ਸਤਿਗੁਰਾਂ ਨੂੰ ਬੇਨਤੀ ਕਰੀ ਆ ਵੀ ਮਹਾਰਾਜ ਰਾਜਾ ਜੈ ਸਿੰਘ ਸਵਾਈ ਕਪਟੀ ਨਹੀਂ, ਕਿਉਂਕਿ ਇਹ ਪਤਾ ਹੈ ਰਾਜਪੂਤ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਜਵਾਨ ਕਰਕੇ ਮਰਨੀ ਮਰ ਜਾਣਗੇ, ਉਹ ਇੱਕ ਟਕੇ ਟਕੇ ਤੇ ਵਿਕਦੇ ਆਖੋ ਸਤਨਾਮ। ਆ ਵੀ ਤੇ ਬਾਈ ਧਾਰ ਦੇ ਰਾਜੇ ਰਾਜਪੂਤ ਹੀ ਸੀ, ਬਾਈ ਧਾਰ ਦੇ ਪਹਾੜੀ ਰਾਜੇ ਭੀਮ ਚੰਦ ਵਰਗੇ। ਕੀ ਹੋਇਆ ਔਰੰਗ ਦੇ ਬਾਦਸ਼ਾਹ ਕੋਲ ਵਿਕੇ ਧੀਆਂ ਭੈਣਾਂ ਦੇ ਡੋਲੇ ਦੇ ਦਿੱਤੇ, ਇੱਕ ਪਾਸੇ ਹਿੰਦੂਆਂ ਦਾ ਕਤਲੇਆਮ ਹੁੰਦਾ ਤੇ ਦੂਜੇ ਪਾਸੇ ਹਿੰਦੂ ਰਾਜ ਕਰ ਰਹੇ ਨੇ, ਵੇਖਿਆ ਕਦੇ ਤਾਂ। ਔਰੰਗਜ਼ੇਬ ਇੱਕ ਪਾਸੇ ਤੇ ਸਵਾ ਸਵਾ ਮਨ ਜੰਜੂ ਲਾ ਲਾ ਕੇ ਸਾੜ ਕੇ ਮਾਰਦਾ ਹਿੰਦੂਆਂ ਨੂੰ ਤੇ ਇੱਕ ਪਾਸੇ ਰਾਜੇ ਬੜੇ ਬੈਠੇ। ਪਰ ਇੱਥੇ ਰਾਜਾ ਜੈ ਸਿੰਘ ਸਵਾਈ ਏਡਾ ਧਰਮੀ ਸੀ, ਕਹਿੰਦੇ ਇਹਦੇ ਧਰਮ ਨੂੰ ਹਰ ਇੱਕ ਸਲਾਮ ਕਰਦਾ ਸੀ ਜੀਵਨ ਕਰਕੇ ਸਿੱਖ, ਕਿਉਂਕਿ ਰਾਜਾ ਜੈ ਸਿੰਘ ਸਵਾਈ ਦੇ ਦਾਦੇ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲੇ ਤੋਂ ਰਿਹਾ ਕਰਾਇਆ ਸੀ। ਇਹ ਤਾਂ ਸ਼ਰਧਾਲੂ ਆਖੋ ਸਤਨਾਮ, ਇਹਦੀ ਭਾਵਨਾ ਤਾਂ ਏ। ਕੋਈ ਬੈਠਾ ਸੋਚੇ ਵੀ ਰਾਜਾ ਜੈ ਸਿੰਘ ਸਵਾਈ ਨੇ ਕਦੇ ਮਰਜ ਨੂੰ ਵੇਖਿਆ ਤੇ ਹੈ ਨੀ, ਏਡਾ ਪ੍ਰਭਾਵਿਤ ਕਿਉਂ ਹੋ ਗਿਆ? ਜਿਹਨੇ ਵੰਸ ਚਲਾਈ, ਜਿਹਨੇ ਕੁੱਲ ਦਾ ਮਾਣ ਰੱਖਿਆ, ਖੁਸ਼ੀ ਹੋਈ ਸਰਦਾਰੀ ਲੈ ਕੇ ਦੇ ਦਿੱਤੀ, ਕੋਈ ਉਹਨਾਂ ਦੇ ਅਹਿਸਾਨ ਕੌਣ ਦੇ ਸਕਦਾ? ਇਸੇ ਕਰਕੇ ਰਾਜਾ ਜੈ ਸਿੰਘ ਸਵਾਈ ਨੂੰ ਦੂਤ ਕਹਿੰਦਾ ਜੀ ਤੁਸੀਂ ਆਪਣੀ ਪ੍ਰਤਿਗਿਆ ਨਿਭਾਇਓ, ਮੈਂ ਤੇ ਤੁਹਾਡੇ ਵੱਲੋਂ ਤਸੱਲੀ ਬਖਸ਼ ਬਚਨ ਗੁਰਾਂ ਨੂੰ ਕਹਿ ਦਿੱਤੇ ਨੇ। ਬਾਰ ਬਾਰ ਤ੍ਰਿਪ ਬੰਧਨ ਠਾਨੀ, ਹੋਰ ਹੋ ਪੈਜ ਮੈਂ ਕਥਾ ਬਖਾਨੀ। ਉਸੇ ਵੇਲੇ ਰਾਜਾ ਜੈ ਸਿੰਘ ਸਵਾਈ ਆਪਣੇ ਦੂਤ ਵੀ ਮੱਥਾ ਟੇਕੀ ਜਾਂਦਾ। ਇਹ ਪਿਆਰ ਦੀ ਭਾਵਨਾ ਹੁੰਦੀ, ਜਦੋਂ ਪ੍ਰੇਮ ਹੋਵੇ ਨਾ ਦਿਲ ਤੋਂ ਸੱਚਾ, ਭਾਵੇਂ ਉਹ ਸ਼ੈਤਾਨ ਨਾਲ ਹੈ, ਭਾਵੇਂ ਭਗਵਾਨ ਨਾਲ ਹੈ, ਜਾਂ ਇਨਸਾਨ ਨਾਲ ਹੈ, ਜਾਂ ਉਹ ਕਿਸੇ ਜੀਵ ਜੰਤੂ ਦੇ ਨਾਲ ਪਸ਼ੂ ਨਾਲ ਹੈ, ਉਹ ਜਿੱਥੇ ਪ੍ਰੇਮ ਹੋਵੇ ਮਨੁੱਖ ਜਿੰਦ ਵਾਰਦਾ ਜਿੰਦ ਆਪਾਂ ਕੁਰਬਾਨ ਕਰਦਾ। ਕੋਈ ਦੂਤ ਨੂੰ ਮੱਥੇ ਤਾਂ ਟੇਕੀ ਜਾਂਦਾ, ਕਹਿੰਦਾ ਤੂੰ ਮੇਰੇ ਪਿਆਰੇ ਸਤਿਗੁਰਾਂ ਦੇ ਕੋਲੋਂ ਜਾ ਕੇ ਆਇਆ, ਮੈਂ ਤੇ ਤੈਨੂੰ ਤਾਂ ਮੱਥਾ ਟੇਕਦਾ। ਭਾਈ ਗੁਰਦਾਸ ਜੀ ਨੇ ਵੀ ਤੇ ਪ੍ਰਮਾਣ ਦਿੱਤੇ, ਲੈਲਾ ਦੀ ਦਰਗਾਹ ਦਾ ਕੁੱਤਾ ਮਜਨੂੰ ਦੇਖ ਲਵਾਣਾ। ਕਹਿੰਦੇ ਲੈਲਾ ਜਦੋਂ ਦਰਗਾਹ ਤੇ ਮੱਥਾ ਟੇਕਣ ਜਾਂਦੀ ਸੀ, ਵੈਸੇ ਤੇ ਇਹ ਗੱਲਾਂ ਭੂੜਾ ਇਸ਼ਕ ਕਰਦੇ ਨੇ, ਪਰ ਭਾਈ ਗੁਰਦਾਸ ਜੀ ਨੇ ਪ੍ਰਮਾਣ ਦਿੱਤਾ, ਕਹਿੰਦੇ ਪ੍ਰੀਤ ਇੰਨੀ ਸੱਚੀ ਸੀ ਉਹ ਮਜਨੂੰ ਉਸ ਕੁੱਤੇ ਦੇ ਵੀ ਪੈਰ ਚੁੰਮੀ ਜਾਂਦਾ। ਕਹਿੰਦਾ ਜਿਸ ਦਰਗਾਹ ਵਿੱਚ ਮੇਰਾ ਸੱਜਣ ਸੀ, ਉਸ ਦਰਗਾਹ ਦੇ ਬਾਹਰ ਇਹ ਵੀ ਬੈਠਾ ਸੀ ਜਿੱਥੇ ਪੈਰ ਮੇਰੇ ਸੱਜਣ ਦੇ ਪੈ ਗਏ, ਕਹਿੰਦੀ ਉਹਨਾਂ ਪੈੜਾਂ ਤੇ ਵੀ ਘੁੰਮਿਆ ਹੋਣਾ। ਆਖੋ ਸਤਨਾਮ, ਇਹ ਸੱਚੀ ਪ੍ਰੀਤ ਹੈ। ਉਹ ਪ੍ਰੀਤ ਕਿਹੜੀ ਹੈ? ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋ ਅਵਰ ਸੰਗ ਤੋਰੀ। ਭਗਤ ਰਵਿਦਾਸ ਜੀ ਕਹਿੰਦੇ ਦਾਦਾ ਮੈਂ ਆਪਣੀ ਸੱਚੀ ਪ੍ਰੀਤ ਤੇਰੇ ਨਾਲ ਜੋੜ ਲਈ, ਉਹ ਜਦੋਂ ਦੀ ਤੇਰੇ ਨਾਲ ਜੋੜੀ ਤੇ ਜੱਗ ਤੋਂ ਤੋੜ ਲਈ। ਆਖੋ ਸਤਨਾਮ। ਇੱਥੇ ਰਾਜਾ ਜੈ ਸਿੰਘ ਸਵਾਈ ਕਹਿੰਦਾ ਮੇਰੀ ਪ੍ਰੀਤ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਨਾਲ ਹੈ,
ਜੇ ਹੋ ਸਕਿਆ ਔਰੰਗਜ਼ੇਬ ਨੇ ਕਿਤੇ ਟਾਕਰਾ ਵੀ ਕੀਤਾ ਤੇ ਮੈਂ ਉਹਦੀ ਪ੍ਰੀਤ ਤੋੜ ਦਿਆਂਗਾ, ਗੁਰੂ ਲਈ ਕੁਰਬਾਨ ਹੋ ਜਾਵਾਂਗਾ। ਸ਼ਾਹੋ ਨਿਕਟ ਸਭ ਮੈਂ ਕਰ ਆਇਓ, ਦੀਨ ਬੰਦ ਤੁਮ ਬਿਰਧ ਸਦਾਇਓ। ਤੂੰ ਜਾਈ ਹੁਣ ਸਤਿਗੁਰਾਂ ਕੋਲ ਜਾ ਕੇ ਸੁਨੇਹਾ ਦੇ ਦੇ, ਜੋ ਗੁਰੂ ਸਾਹਿਬ ਕਹਿੰਦੇ ਨੇ ਮੈਂ ਸਾਰਾ ਕੁਝ ਔਰੰਗਜ਼ੇਬ ਕੋਲ ਜਾ ਕੇ ਕਰ ਆਇਆ, ਸਮਝਾਇਆ ਔਰੰਗਜ਼ੇਬ ਨੂੰ। ਬਾਦਸ਼ਾਹ, ਗੁਰੂ ਘਰ ਵੱਡਿਆਂ ਦਾ ਦਰ ਹੈ, ਜੇ ਤੂੰ ਪਰੇਸ਼ਾਨ ਕੀਤਾ, ਜੇ ਤੂੰ ਨਰਾਦਰ ਕੀਤਾ, ਸਹਿਜ ਸੁਭਾਅ ਵੀ ਕੋਈ ਬਚਨ ਕਹਿਤਾ, ਪਤਾ ਨੀ ਇੱਕ ਬਚਨ ਚ ਤੇਰਾ ਤਖਤਾ ਉਲਟਾ ਦੇਣਗੇ। ਆਖੋ ਸਤਨਾਮ, ਗਲਤੀ ਨਾ ਕਰ ਲਈ। ਉਹ ਰਾਮ ਰਾਏ ਸੀ ਜਿਹੜਾ ਤੇਰੀ ਚਮਚਾਗਿਰੀ ਕਰੀ ਗਿਆ, ਖੁਸ਼ਾਮਦ ਕਰੀ ਗਿਆ, ਉਹ ਤੇ ਸੱਚ ਨੂੰ ਪ੍ਰੇਮ ਕਰਦੇ ਨੇ। ਕੱਚ ਨਾਲ ਪ੍ਰੀਤ ਕੋਈ ਨੀ। ਇੱਕ ਵਾਰ ਪੁਰ ਦਰਸ ਦਿਖਾਵੋ, ਔਰੰਗਜ਼ੇਬ ਨੂੰ ਕਹਿ ਦਿੱਤਾ ਵੀ ਕਿਤੇ ਦਰਸ਼ਨ ਕਰਦਾ ਕਰਦਾ ਦੁਨੀਆਂ ਤੋਂ ਹੀ ਨਾ ਤੁਰ ਜੀ। ਜਦੋਂ ਗੁਰੂ ਸਾਹਿਬ ਹੀ ਨੀ ਚਾਹੁੰਦੇ ਤੈਨੂੰ ਦਰਸ਼ਨ ਦੇਣੇ, ਤੂੰ ਇਹ ਗੱਲ ਦਾ ਧਿਆਨ ਰੱਖੀ। ਹੋ ਸਕਦਾ ਮਰਦ ਪ੍ਰਸੰਨ ਹੋਣ ਤੇ ਆਪ ਹੀ ਕਹਿ ਦੇਣ ਅਸੀਂ ਮਿਲਣਾ ਚਾਹੁੰਦੇ ਹਾਂ। ਔਰੰਗਜ਼ੇਬ ਤੂੰ ਧੱਕਾ ਨਾ ਕਰੀ, ਕਿਉਂਕਿ ਜੇ ਸਾਧੂ ਦੀ ਖੁਸ਼ੀ ਨੀ ਲੈ ਸਕਦੇ, ਜੇ ਕਿਸੇ ਇਨਸਾਨ ਨੂੰ ਜ਼ਿੰਦਗੀ ਚ ਖੁਸ਼ ਨੀ ਨਾ ਕਰ ਸਕਦੇ, ਤੇ ਬਦਦੁਆਵਾਂ ਲੈਣਾ ਵੀ ਸਾਡਾ ਹਰਜ ਨੀ ਬਣਦਾ। ਅਸੀਂ ਕਿਸੇ ਤੋਂ ਕਿਉਂ ਵੱਧ ਅਸੀਸਾਂ ਸੁਣੀਏ, ਕਿਸੇ ਦਾ ਮਨ ਦੁਖਾ ਦਈਏ, ਕਿਸੇ ਦਾ ਦਿਲ ਦੁਖਾ ਦਈਏ। ਤੇ ਗੁਰਮੁਖੋ, ਕਿਸੇ ਨੂੰ ਦੁੱਖ ਦੇ ਕੇ ਕੋਈ ਸੁੱਖ ਦੀ ਨੀਂਦ ਨੀ ਸੌਂਦਾ। ਇੱਥੇ ਸੰਤਾਂ ਨਾਲ ਵੈਰ ਕਮਾਵ ਦੇ, ਦੁਸ਼ਟਾਂ ਨਾਲ ਮੋਹ ਪਿਆਰ, ਆਗੇ ਪਾਛੇ ਸੁੱਖ ਨਹੀਂ ਮਰ ਜਮੈ ਵਾਰ ਵਾਰ। ਸਤਿਗੁਰ ਕਹਿੰਦੇ ਸਾਧੂਆਂ ਨਾਲ ਮਹਾਂਪੁਰਖਾਂ ਨਾਲ ਰੱਬ ਦੇ ਪਿਆਰਿਆਂ ਨਾਲ ਵੈਰ ਕਮਾਉਣ ਵਾਲੇ ਕੋਈ ਅੱਗੇ ਪਿੱਛੇ ਸੁਖੀ ਨੀ ਹੋ ਕੇ ਬਹਿੰਦੇ। ਔਰੰਗਜ਼ੇਬ ਨੂੰ ਸਾਰੀ ਗੱਲ ਬਾਦਸ਼ਾਹ ਸਮਝਾ ਆਇਆ ਸੀ, ਕਿਤੇ ਖੁਸ਼ੀਆਂ ਲੈਂਦਾ ਲੈਂਦਾ ਕਿਤੇ ਆਪਣੇ ਬਾਗ ਨਾ ਉਜਾੜ ਲਈ। ਉਹ ਰੱਬ ਦੇ ਪਿਆਰੇ ਖੁਸ਼ੀ ਵਿੱਚ ਆਏ ਤੇ ਤੈਨੂੰ ਕੀ ਬਖਸ਼ ਦੇਣ ਜੇ ਧੱਕਾ ਕਰ ਗਏ, ਬਸ ਫੇਰ ਤੂੰ ਆਪ ਹੀ ਬੁਰਾ ਬਣ ਜਾਏ। ਔਰੰਗਜ਼ੇਬ ਕਹਿੰਦਾ ਸੀ ਜੈ ਸਿੰਘ ਸਵਾਈ ਰਾਜਨ, ਤੇਰੀ ਖੁਸ਼ੀ ਲਈ ਮੈਂ ਕੁਝ ਵੀ ਕਰ ਸਕਦਾ, ਜੇ ਸਤਿਗੁਰ ਮੈਨੂੰ ਨਹੀਂ ਮਿਲਣਾ ਚਾਹੁੰਦੇ ਕੋਈ ਗੱਲ ਨਹੀਂ। ਫਿਰ ਕੀ ਹੋਇਆ, ਉਹ ਸਿਆਣਾ ਸੀ, ਉਹਨੇ ਰਾਜਾ ਜੈ ਸਿੰਘ ਸਵਾਈ ਦੀ ਗੱਲ ਮੰਨੀ ਤੇ ਦਿਲਾਸਾ ਦਿੱਤਾ, ਕਹਿੰਦਾ ਮੈਂ ਰਾਮ ਰਾਏ ਪਿੱਛੇ ਲੱਗ ਕੇ ਤੇਰੇ ਨਾਲ ਗਦਾਰੀ ਨਹੀਂ ਕਰਦਾ, ਤੂੰ ਗੁਰੂ ਸਾਹਿਬ ਨੂੰ ਬੁਲਾ, ਖੁਦ ਦਰਸ਼ਨ ਕਰ ਲੈ। ਮਿਲਨ ਸ਼ਾਹੋ ਸੋ ਰਾਵਰ ਮਰਜ਼ੀ, ਹਮ ਨਹਿ ਕਹੈ ਬਹੁਰ ਕੁਛ ਅਰਜ਼ੀ। ਇੱਥੇ ਰਾਜਾ ਜੈ ਸਿੰਘ ਸਵਾਈ ਇਹਦਾ ਇਲਾਕਾ ਸੀ ਉੱਥੇ, ਜਿਹਨੂੰ ਜੈਪੁਰ ਕਿਹਾ ਜਾਂਦਾ ਸੀ, ਜੈ ਸਿੰਘ ਵਾਲਾ ਵੀ ਉਹਦਾ ਨਾਂ ਪਿਆ ਬਾਅਦ ਵਿੱਚ ਦਿੱਲੀ ਦੇ ਵਿੱਚ, ਪੁਰਾਣੀ ਦਿੱਲੀ ਚ। ਪਰ ਅੱਜ ਰਾਜਾ ਜੈ ਸਿੰਘ ਸਵਾਈ ਦੀ ਜਿਹੜੀ ਉਹ ਕਲੋਨੀ ਸੀ ਨਾ, ਨਗਰ ਵਸਿਆ ਸੀ, ਡਿਸਟਰਾਇਡ ਕੀਤਾ ਗਿਆ, ਖਤਮ ਕੀਤਾ ਗਿਆ। ਅੱਜ ਉਹਦੇ ਨਾਂ ਤੇ ਸਿਰਫ ਇੱਕ ਰੋਡ ਹੀ ਬਣਿਆ ਹੋਇਆ, ਰਾਜਾ ਜੈ ਸਿੰਘ ਰੋਡ, ਹੋਰ ਕੁਛ ਨਹੀਂ ਉੱਥੇ। ਪਰ ਉਸ ਸਮੇਂ ਬਾਦਸ਼ਾਹ ਦਾ ਬੰਗਲਾ ਸੀ, ਜਿੱਥੇ ਗੁਰਦੁਆਰਾ ਬੰਗਲਾ ਸਾਹਿਬ ਹੈ, ਉਸ ਬੰਗਲੇ ਵਿੱਚ ਬਾਦਸ਼ਾਹ ਰਹਿੰਦਾ ਸੀ, ਉਹਨੂੰ ਜੈ ਸਿੰਘ ਵਾਲਾ ਜਾਂ ਜੈ ਨਗਰ ਕਹਿ ਕੇ ਪੁਕਾਰਿਆ ਜਾਂਦਾ ਸੀ। ਤੇ ਅੱਜ ਰਾਜਾ ਜੈ ਸਿੰਘ ਸਵਾਈ ਉਸ ਬੰਗਲੇ ਵਿੱਚ ਬੈਠਾ ਖਤ ਲਿਖਦਾ, ਕਹਿੰਦਾ ਮੈਂ ਪਿਆਰ ਦੇ ਅੱਖਰ ਆਪਣੇ ਸੱਜਣ ਪਿਆਰੇ ਨੂੰ ਲਿਖਦੇ ਆ, ਕਹਿ ਦਿਓ ਗੁਰੂ ਜੀ ਨੂੰ ਪਾਤਸ਼ਾਹ ਤੁਸੀਂ ਫਿਕਰ ਨਾ ਕਰਿਓ, ਅਸੀਂ ਤੁਹਾਡੀ ਉਡੀਕ ਵਿੱਚ ਬੈਠੇ ਆ, ਆਪ ਜੀ ਚੱਲ ਕੇ ਆਓ, ਸੰਗਤਾਂ ਨੂੰ ਦੀਦਾਰ ਬਖਸ਼ੋ। ਆਪਣੇ ਦੂਤ ਨੂੰ ਕਹਿੰਦਾ ਮਰਦ ਨੂੰ ਕਹਿ ਦਿਓ ਗੁਰੂ ਜੀ ਔਰੰਗਜ਼ੇਬ ਅੱਗੇ ਨਹੀਂ ਆਏਗਾ, ਜੇ ਤੁਸੀਂ ਚਾਹੋ ਤੁਹਾਡੀ ਮਰਜ਼ੀ ਦਰਸ਼ਨ ਦੇਣੇ ਜਾਂ ਨਹੀਂ ਦੇਣੇ। ਬਾਦਸ਼ਾਹ ਇੰਟਰਫੇਅਰ ਨਹੀਂ ਕਰੇਗਾ, ਉਹ ਦਖਲ ਅੰਦਾਜ਼ੀ ਨਹੀਂ ਕਰੇਗਾ, ਇਹ ਤੇ ਆਪ ਜੀ ਦੀ ਮਰਜ਼ੀ ਹੈ। ਦਿਆਦਿਕ ਕਹੋ ਕੀਨਸ ਬਿਨਤੀ, ਸੁਨਤ ਪ੍ਰੇਮ ਤਜ ਦੀਨਸ ਗਿਨਤੀ। ਇਹ ਸਾਰੀਆਂ ਗੱਲਾਂ ਲਿਖਾ ਦਿੱਤੀਆਂ, ਹੁਣ ਤੇ ਬਾਦਸ਼ਾਹ ਉਂਗਲਾਂ ਤੇ ਸਮਾਂ ਗਿਣਦੇ। ਉਹਨੇ ਦੱਸ ਦਿੱਤਾ ਨਾ ਦੂਤ ਨੇ ਵੀ ਗੁਰੂ ਸਾਹਿਬ ਕੱਲ ਆਏ, ਪਰਸੋਂ ਆਏ, ਚੌਥੇ ਆਏ, ਤਿੰਨ ਦਿਨਾਂ ਵਿੱਚ ਮਰਦ ਨੇ ਆ ਜਾਣਾ। ਬਾਦਸ਼ਾਹ ਨੇ ਆਪਣੇ ਘੋੜ ਸਵਾਰਾਂ ਨੂੰ ਭੇਜ ਦਿੱਤਾ, ਜਦ ਵੀ ਗੁਰੂ ਸਾਹਿਬ ਦੇ ਆਉਣ ਦੀ ਖਬਰ ਮਿਲੇ ਮੈਨੂੰ 3 ਘੰਟੇ ਪਹਿਲਾਂ ਆ ਕੇ ਦੱਸ ਦਿਓ, ਮੈਨੂੰ ਸੁਚੇਤ ਕਰ ਦਿਓ। ਆਸ ਸਮਾਨ ਜਾਣ ਕਰ ਆਏ, ਜਿਨ ਟਿਕ ਨਿਤ ਪਹੁੰਚੇ ਸਮਦਾਏ। ਉਸ ਵੇਲੇ ਰਾਜਾ ਜੈ ਸਿੰਘ ਸਵਾਈ ਦਾ ਬਾਗ ਸੀ, ਬਾਗ ਜਿੱਥੇ ਸਰੋਵਰ ਸਾਹਿਬ ਬਣਿਆ ਨਾ ਗੁਰਦੁਆਰਾ ਬੰਗਲਾ ਸਾਹਿਬ, ਇਹਦੇ ਆਸੇ ਪਾਸੇ ਬਹੁਤ ਵੱਡਾ ਗਾਰਡਨ ਸੀ, ਬਾਗ ਸੀ। ਅੱਜ ਉਹ ਬਾਗ ਨਹੀਂ, ਕਿਉਂਕਿ ਸਮਾਂ ਬਦਲਿਆ, ਵਕਤ ਬਦਲਿਆ, ਬੜਾ ਕੁਝ ਬਦਲ ਜਾਂਦਾ। ਕਹਿੰਦੇ ਉਸ ਬਾਗ ਦੇ ਵਿੱਚ ਕੀਮਤੀ ਫਲ ਤੇ ਵਿਦੇਸ਼ਾਂ ਤੋਂ ਆਈਆਂ ਨਸਲਾਂ ਦੇ ਫੁੱਲ ਲੱਗੇ ਸੀ। ਮਾਲੀਆਂ ਨੂੰ ਕਹਿੰਦਾ ਫੁੱਲ ਤੋੜੋ, ਹਾਰ ਬਣਾ ਲਓ, ਫੁੱਲ ਦੇ ਦਿਓ ਤੋੜ ਕੇ ਮੈਨੂੰ,
ਕਿਉਂਕਿ ਦੋ ਦਿਨ ਦਾ ਸਮਾਂ ਅਜੇ ਇਹਨਾਂ ਫੁੱਲਾਂ ਦੀ ਮੈਂ ਬਰਸਾਤ ਆਪਣੇ ਪਿਆਰੇ ਸਤਿਗੁਰਾਂ ਤੇ ਕਰਨੀ ਹੈ। ਮਾਲੀ ਲਾਏ ਮਾਲਣਾ ਲਾਈਆਂ ਫੁੱਲਾਂ ਦੀ ਤਿਆਰੀ ਕਰਦੇ ਨੇ। ਸੰਗਤ ਦੇਸ਼ ਵਿਦੇਸ਼ ਹਜ਼ਾਰਨਾ ਕਰਹੇ ਪ੍ਰੇਮ ਆਨੇ ਉਪਹਾਰਨਾ। ਉੱਧਰ ਦਿੱਲੀ ਦੇ ਵਿੱਚ ਰੌਲਾ ਪੈ ਗਿਆ ਵੀ ਗੁਰੂ ਨਾਨਕ ਸਾਹਿਬ ਜੀ ਦੀ ਅੱਠਵੀਂ ਜੋਤ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਆ ਰਹੇ ਨੇ। ਕਹਿੰਦੇ ਬਸ ਇੱਕ ਘਰ ਨੂੰ ਪਤਾ ਲੱਗਿਆ, ਉਹਨੇ ਦਸਾਂ ਨੂੰ ਦੱਸਿਆ, ਦੇਸ਼ਾਂ ਵਿਦੇਸ਼ਾਂ ਪ੍ਰਦੇਸਾਂ ਨਗਰਾਂ ਤੋਂ ਇਲਾਕਿਆਂ ਤੋਂ ਆਸ ਪਾਸ ਤੋਂ ਸਿੱਖ ਇਕੱਠੇ ਹੋ ਗਏ। ਇਕੱਠੇ ਹੋ ਕੇ ਧਰਮਸ਼ਾਲਾ ਚ ਬੈਠੇ ਨੇ, ਲੰਗਰਾਂ ਦੀ ਤਿਆਰੀ ਕਰਦੇ ਨੇ, ਬਸ ਉਡੀਕਦੇ ਨੇ ਸਤਿਗੁਰ ਆਉਣਗੇ। ਕਹਿੰਦੀ ਰਾਜਾ ਜੈ ਸਿੰਘ ਸਵਾਈ ਤੋਂ ਦੋ ਦਿਨ ਪਹਿਲਾਂ ਹੀ ਸੰਗਤਾਂ ਨੇ ਰਸਤੇ ਵਿੱਚ ਡੇਰੇ ਲਾ ਲਏ। ਗਰਬ ਪਦਾਰਥ ਕੇਰ ਅਵਾਰ ਅਰਪਹਿ ਪਦ ਪੰਕਜ ਸਿਰ ਧਾਰ। ਕਹਿੰਦੇ ਪਿਟਾ ਵੱਲ ਲੈ ਕੇ ਸੰਗਤਾਂ ਆਸੇ ਪਾਸੇ ਖੜੀਆਂ ਨੇ, ਮਹਾਰਾਜ ਨੇ ਇਸ ਰਸਤੇ ਤੋਂ ਆਉਣਾ। ਉਹ ਕਿੰਨਾ ਚਾਹ ਹੋਣਾ, ਉਹ ਕੈਸਾ ਦ੍ਰਿਸ਼ ਹੋਣਾ ਜਦੋਂ ਸਿੱਖਾਂ ਨੂੰ ਪਤਾ ਸਾਡੇ ਸਤਿਗੁਰ ਪਿਆਰੇ ਆ ਰਹੇ ਨੇ, ਅਸੀਂ ਮਿਲਣੇ, ਅੱਗੇ ਹੋ ਕੇ ਮਿਲਾਂਗੇ, ਦੀਦਾਰ ਕਰਾਂਗੇ। ਗੁਰਮੁਖੋ ਉਹ ਸਮੇਂ ਦਾ ਸੀਨ ਕਵੀ ਜੀ ਖਿੱਚ ਰਹੇ ਨੇ। ਕਹਿੰਦੇ ਕਰਮਾਂ ਵਾਲੇ ਹੋਣੇ ਜਿਹਨਾਂ ਦਰਸ਼ਨ ਕੀਤੇ, ਜਿਹਨਾਂ ਨੇ ਭੱਜ ਭੱਜ ਕੇ ਲੰਗਰਾਂ ਦੀ ਸੇਵਾ ਸ਼ੁਰੂ ਕੀਤੀ ਹੈ। ਸ਼ਤਰ ਕੁੰਟ ਕੇ ਸਗਰੇ ਦੇਸ਼ ਮਨ ਹੈ ਜਿਨ ਕੋ ਲਖੇ ਵਿਸ਼ੇਸ਼। ਅੱਜ ਰਾਜਾ ਜੈ ਸਿੰਘ ਸਵਾਈ ਆਪਣੇ ਦੂਤ ਸਾਹਮਣੇ ਬਹਿ ਕੇ ਕਹਿੰਦਾ ਮੈਂ ਖੁਸ਼ ਨਸੀਬ ਹਾਂ ਉਹ ਜਿਨ੍ਹਾਂ ਨੂੰ ਚਾਰ ਕੁੰਟ ਮੰਨਦੇ ਨੇ, ਜਿਨ੍ਹਾਂ ਨੂੰ ਸ੍ਰਿਸ਼ਟੀ ਮੱਥਾ ਟੇਕਦੀ। ਮੈਨੂੰ ਬਲੀਵ ਨਹੀਂ ਹੁੰਦਾ, ਭਰੋਸਾ ਨਹੀਂ ਹੁੰਦਾ, ਯਕੀਨ ਨਹੀਂ ਹੁੰਦਾ ਵੀ ਉਹ ਸਤਿਗੁਰ ਰਾਜਨ ਤੇਰੇ ਕੋਲ ਆ ਰਹੇ ਨੇ। ਆਖੋ ਸਤਨਾਮ। ਇਹਦਾ ਮੈਨੂੰ ਤੇ ਸੁਪਨਾ ਦੇ ਲੱਗੀ ਜਾਂਦਾ ਵੀ ਮਹਾਰਾਜ ਮਿਲਣ ਆ ਰਹੇ ਨੇ, ਇੰਨੀ ਖੁਸ਼ੀ ਬਸ ਸਾਂਭੀ ਜਾਂਦੀ ਨੀ। ਰੱਬ ਕੀ ਕਰਹੇ ਕਾਮਨਾ ਪੂਰੀ ਬਾਲਕ ਮੂਰਤ ਮਾਦਰ ਰੂਰੀ। ਇਹ ਬਾਦਸ਼ਾਹ ਨੇ ਇੰਨਾ ਰੌਲਾ ਪਾਇਆ ਹੋਇਆ, ਇੱਕ ਰਾਜਾ ਹੋ ਕੇ ਭੁੱਲ ਗਿਆ ਮੈਂ ਰਾਜਾ, ਕਿਉਂਕਿ ਪ੍ਰੇਮ ਦੀ ਕੋਈ ਸੀਮਾ ਨਹੀਂ ਹੁੰਦੀ। ਪਿਆਰ ਕਰਨ ਵਾਲੇ ਦੀ ਨਾ ਕੋਈ ਉਮਰ ਹੁੰਦੀ, ਨਾ ਕੋਈ ਹੱਦ ਹੁੰਦੀ, ਨਾ ਕੋਈ ਸੀਮਾ ਹੁੰਦੀ। ਜੇ ਬੁਢਾਪੇ ਵਿੱਚ ਆ ਕੇ ਵੀ ਗੁਰੂ ਨਾਲ ਪਿਆਰ ਹੋ ਗਿਆ ਨਾ, ਲੋਕੀ ਕਹਿੰਦੇ ਵੇਖ ਕਮਲਾ ਹੋਇਆ ਫਿਰਦਾ, ਸ਼ਾਮ ਨੂੰ ਜੇ ਗੁਰਦੁਆਰੇ ਭਾਜਣ, ਸਵੇਰ ਵੇਲੇ ਉੱਠ ਕੇ ਬਾਲਟੀਆਂ ਖੜਕਾਈ ਜਾਂਦੇ, ਕਿਸੇ ਨੂੰ ਕੀ ਪਤਾ ਹੈ ਉਹ ਕਿਹੜਿਆਂ ਰੰਗਾਂ ਚ ਤੁਰਿਆ ਫਿਰਦਾ। ਆਖੋ ਸਤਨਾਮ। ਰੰਗ ਲਾਗਤ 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 ਹੈ ਰੰਗ, ਪ੍ਰੇਮ ਕਿਸੇ ਉਮਰ ਵਿੱਚ ਵੀ ਲੱਗਦੇ। ਪ੍ਰੇਮ ਦੀ ਨਾ ਕੋਈ ਪਰਿਭਾਸ਼ਾ ਹੁੰਦੀ, ਨਾ ਪ੍ਰੇਮ ਦੀ ਕੋਈ ਉਮਰ ਹੁੰਦੀ, ਪਿਆਰ ਕਦੇ ਉਮਰਾਂ ਦਾ ਮੁਥਾਜ ਨਹੀਂ ਹੁੰਦਾ। ਰਾਜਾ ਜੈ ਸਿੰਘ ਸਵਾਈ 40-45 ਸਾਲ ਦੀ ਉਮਰ ਵਿੱਚ ਸੀ, ਇਸ਼ਕ ਹੋ ਗਿਆ ਗੁਰੂ ਨਾਲ। ਉਹ ਕਮਲਿਆਂ ਵਾਂਗੂ ਗੀਤ ਗਾਉਂਦਾ ਹੈ, ਕਹਿੰਦਾ ਮੇਰੇ ਸੱਜਣ ਬੜੀ ਛੋਟੀ ਉਮਰ ਦੇ ਨੇ, ਬਸ ਬਾਲਾ ਪ੍ਰੀਤਮ ਨੇ ਕਿਹਾ ਜਾਂਦਾ, ਬਾਲ ਨਾਮ ਬੱਚੇ ਦਾ, ਪ੍ਰੀਤਮ ਨਾਮ ਚੋਜਾਂ ਵਰਤਾਉਣ ਵਾਲੇ ਦਾ, ਜਿਹੜਾ ਅੱਤ ਤੋਂ ਵੱਧ ਪਿਆਰਾ ਹੋਵੇ, ਜਾਨੋਂ ਵੱਧ ਪਿਆਰਾ ਹੋਵੇ। ਇਹ ਨਾਮ ਪਤਾ ਕਿਹਨੇ ਰੱਖਿਆ ਸੀ? ਰਾਜਾ ਜੈ ਸਿੰਘ ਸਵਾਈ ਨੇ ਰੱਖਿਆ ਸੀ ਬਾਲਾ ਪ੍ਰੀਤਮ। ਤੁਸੀਂ ਸੁਣਦੇ ਬੜਾ ਪਰ ਅੱਜ ਸੁਣੋ ਨਾ ਰੱਖਿਆ ਕਿਹਨੇ? ਆਖੋ ਸਤਨਾਮ। ਇਸ ਰਾਜੇ ਨੇ ਪ੍ਰੀਤ ਨਾਲ ਰੱਖਿਆ, ਕਹਿੰਦਾ ਮੇਰੇ ਪਿਆਰੇ ਆਉਣਗੇ, ਰਾਤਾਂ ਨੂੰ ਸੌਂਦਾ ਨਹੀਂ। ਕਹਾਂ ਕਹਾਂ ਲਗ ਗੁਣ ਤਿਨ ਕੇਰੇ ਸ਼ਬਦ ਸਿੰਧ ਲਗ ਗੁਣੀ ਬਟੇਰੇ। ਬਾਦਸ਼ਾਹ ਕੋਲ ਤੇ ਸ਼ਬਦ ਹੀ ਮੁੱਕ ਜਾਂਦੇ ਨੇ, ਮੈਂ ਗੁਰੂ ਸਾਹਿਬ ਬਾਰੇ ਕੀ ਆਖਾਂ? ਗੁਣ ਗਾਉਂਦਾ, ਸੰਗਤਾਂ ਨੂੰ ਗੁਣ ਸੁਣਾਉਂਦਾ, ਇਕੱਠਿਆਂ ਕਰ ਸਿੱਖਾਂ ਨਾਲ ਮੀਟਿੰਗ ਕਰਦਾ, ਕਹਿੰਦਾ ਇਹ ਦਿੱਲੀ ਦੀ ਸੰਗਤ ਜੀ, ਪਤਾ ਨੀ ਕਿਹੜੇ ਸਾਡੇ ਸੁੱਤੇ ਭਾਗ ਜਾਗੇ ਗੁਰੂ ਸਾਹਿਬ ਆਉਂਦੇ ਨੇ, ਇੰਨੀ ਸੇਵਾ ਕਰਿਓ, ਇੰਨੀ ਸੇਵਾ ਕਰਿਓ। ਸਤਿਗੁਰ ਕਹਿਣ ਅਸੀਂ ਕਦੇ ਨੀ ਜਾਣਾ। ਆਖੋ ਸਤਨਾਮ। ਇੱਕ ਸੱਜਣ ਦਾ ਦਿਲ ਧੜਕਦਾ ਅੰਦਰੋਂ, ਰਾਜਾ ਜੈ ਸਿੰਘ ਸਵਾਈ ਪ੍ਰੇਮ ਚ ਕਹਿੰਦਾ ਨਾ ਮਰਜ ਤੁਸੀਂ ਕਦੇ ਨੀ ਜਾਓਗੇ, ਇਹ ਸੱਚ ਹੈ। ਉਸ ਬੰਗਲਾ ਸਾਹਿਬ ਦੇ ਬੰਗਲੇ ਚ ਸਤਿਗੁਰ ਅੱਜ ਵੀ ਕਦੇ ਬਾਹਰ ਨਹੀਂ ਆਏ। ਆਖੋ ਸਤਨਾਮ। ਅੱਜ ਵੀ ਮੌਜੂਦ ਨੇ। ਤਨ ਦਾ ਤਿਆਗ ਸਤਿਗੁਰਾਂ ਦਿੱਲੀ ਚ ਕੀਤਾ ਨਾ, ਤੇ ਪ੍ਰੇਮ ਦੀਆਂ ਗੱਲਾਂ ਨੇ, ਜੋਤ ਜਿੱਥੇ ਮਰਜ਼ੀ ਵਰਤਾਈ ਜਾਣ, ਪਰ ਹੈ ਤੇ ਉਹ ਆਪ ਹੀ ਕਣ ਕਣ ਚ ਵਸੇ ਹੋਏ। ਕਹਿੰਦਾ ਮੇਰੇ ਸੱਜਣ ਨੂੰ ਦੁਨੀਆਂ ਵਾਲਿਓ, ਇੰਨਾ ਪਿਆਰ ਕਰਿਓ, ਦਿੱਲੀ ਛੱਡ ਕੇ ਜਾਣ ਦਾ। ਵੱਡੇ ਭਾਗ ਰਾਵਰ ਕੇ ਭਏ ਆਏ ਜਿਸੀ ਤੇ ਦਰਸ਼ਨ ਦਏ। ਕਹਿੰਦੇ ਉਹ ਦੂਤ ਖੁਸ਼ ਹੋ ਕੇ ਆਖੇ, ਕਹਿੰਦਾ ਰਾਜਨ ਤੇਰੇ ਭਾਗ ਵੱਡੇ, ਸਾਡਾ ਤੇ ਦਿਲ ਕਰਦਾ ਤੇਰੇ ਚਰਨਾਂ ਤੇ ਮੱਥਾ ਟੇਕੀਏ। ਰਾਜੇ ਤੇ ਬੜੇ ਵੇਖੇ ਪਰ ਜੈ ਸਿੰਘ ਸਵਾਈ ਤੇਰੇ ਜੈਸਾ ਨਹੀਂ ਦੇਖਿਆ। ਭਾਈ ਤੂੰ ਤੇ ਰੱਬ ਵੀ ਮੋਹ ਲਿਆ, ਤੇਰੇ ਪਿੱਛੇ ਤੇ ਰੱਬ ਵੀ ਤੁਰਿਆ ਫਿਰਦਾ ਏ। ਰਹੋ ਸਦਾ ਆਏ ਸੰਸਾਰੀ ਬੇਪਰ ਹੋ ਨਾ ਬਨ ਹਿਤਕਾਰੀ। ਖਤ ਲਿਖ ਕੇ ਭੇਜ ਦਿੱਤਾ ਸਤਿਗੁਰ ਜੀ, ਮੈਂ ਆਪ ਜੀ ਦੇ ਖਿਲਾਫ਼ ਨਹੀਂ ਚੱਲ ਸਕਦਾ, ਇਹ ਤੇ ਸੋਚ ਵੀ ਨਹੀਂ।
ਮੈਂ ਤੇ ਹਮੇਸ਼ਾ ਆਪ ਜੀ ਦੇ ਹੁਕਮ ਵਿਚ ਰਵਾਂਗਾ। ਹੁਕਮ ਵਿਚ ਭਾਵੇਂ ਕਿ ਰਾਜਾ ਜੈ ਸਿੰਘ ਸਦਾਈ ਹਿੰਦੁਸਤਾਨ ਚ ਕਿਸੇ ਤੇ ਵੀ ਹੁਕਮ ਕਰ ਸਕਦਾ ਸੀ, ਰਾਜਾ ਤੇ ਰਾਜਾ ਹੀ ਹੈ ਨਾ, ਭਾਵੇਂ ਉਹ ਇੱਕ ਸਟੇਟ ਦਾ ਹੈ, ਭਾਵੇਂ ਉਹ ਵਰਲਡ ਲੈਵਲ ਤੇ ਵੱਡਾ ਇਸ ਸ੍ਰਿਸ਼ਟੀ ਦਾ ਮਾਲਕ ਹੈ, ਪਰ ਉਹ ਰੰਗ ਜੇਬ ਨਾਲ ਮਿੱਤਰਤਾ ਹੋਵੇ ਤੇ ਫੇਰ ਉਹਨੂੰ ਕੌਣ ਨੀ ਜਾਣਦਾ। ਕਦੇ ਉਹ ਕਹਿੰਦਾ ਮਹਾਰਾਜ ਮੈਂ ਤੁਹਾਡੇ ਹੁਕਮ ਦੇ ਵਿਚ ਆ, ਜਿਵੇਂ ਦਸ਼ਮੇਸ਼ ਪਿਤਾ ਨੇ ਲਿਖਿਆ ਨਾ, ਦਿੱਲੀ ਕੀ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਵੀ ਅੱਜ ਤੱਕ ਸਾਰਾ ਜਮਾਨਾ ਇਹ ਦਿੱਲੀਏ ਹਿੰਦੁਸਤਾਨ ਤੇਰੇ ਹੁਕਮ ਵਿਚ ਚੱਲਦਾ ਰਿਹਾ, ਜਦੋਂ ਰਾਜ ਖਾਲਸੇ ਦਾ ਆ ਗਿਆ ਖਾਲਸੇ ਦੇ ਹੁਕਮ ਵਿਚ ਤੂੰ ਵੀ ਚੱਲੇਗੀ। ਆਖੋ ਸਤਨਾਮ ਬਚਨ ਦਸ਼ਮੇਸ਼ ਪਿਤਾ ਜੀ ਦੇ। ਤਾਹੀ ਤੇ ਅੱਜ ਪੰਥ ਦੁਖੀ ਰੌਲਾ ਪਾਉਂਦੇ ਦਸਮ ਗ੍ਰੰਥ ਦੇ ਖਿਲਾਫ, ਵੀ ਕਿਤੇ ਸਿੱਖਾਂ ਨੂੰ ਆਪਣੇ ਵਿਰਸੇ ਬਾਰੇ ਪਤਾ ਹੀ ਨਾ ਲੱਗਦੇ, ਇਹਨਾਂ ਨੂੰ ਇਹ ਨਾ ਪਤਾ ਲੱਗੇ ਅਸੀਂ ਆਜ਼ਾਦ ਪੰਛੀ ਆ, ਪਿੰਜਰੇ ਦੇ ਬਣਾ ਕੇ ਰੱਖੋ ਬਸ ਇੱਥੇ ਮਾਰੀ ਜਾਣਗੇ ਉਡਾਰੀਆਂ ਵਿੱਚ, ਏਦਾਂ ਕੋਈ ਆਜ਼ਾਦ ਨਹੀਂ ਹੁੰਦਾ। ਪਰ ਅੱਜ ਰਾਜਾ ਜੈ ਸਿੰਘ ਸਵਾਈ ਖੁਸ਼ ਹੈ, ਦੂਤ ਤਾਰੀਫ ਕਰਦਾ ਹੈ, ਉਹ ਕਹਿੰਦਾ ਕਿਉਂ ਮੇਰੀਆਂ ਤਾਰੀਫਾਂ ਕਰਦੇ ਹੋ, ਕਹਿੰਦਾ ਤੁਹਾਡੀਆਂ ਨਹੀਂ ਕਰਦੇ ਤੁਹਾਡੇ ਗੁਣਾਂ ਦੀ ਤਾਰੀਫ ਹੈ। ਕਈ ਵਾਰ ਬੰਦਾ ਸੋਚ ਕੇ ਕਹਿੰਦਾ ਲੋਕ ਮੇਰੀ ਤਾਰੀਫ ਕਿਉਂ ਕਰਦੇ, ਮਾਫ਼ ਕਰਿਓ, ਬੰਦੇ ਨੂੰ ਕੋਈ ਨੀ ਪੁੱਛਦਾ ਹੁੰਦਾ, ਇਹ ਸਭ ਤਾਰੀਫਾਂ ਹੁੰਦੀਆਂ ਉਹਦੇ ਗੁਣਾਂ ਦੀਆਂ, ਗੁਣ ਬਖਸ਼ੇ ਵਾਹਿਗੁਰੂ ਦੇ ਹੁੰਦੇ। ਆਖੋ ਸਤਨਾਮ, ਜੇ ਗੁਣ ਵਾਹਿਗੁਰੂ ਦੇ ਬਖਸ਼ੇ ਤੇ ਤਾਰੀਫ ਬੰਦੇ ਦੀ ਥੋੜਾ ਹੁੰਦੀ ਫਿਰ ਪਰਮਾਤਮਾ ਦੀ ਹੈ। ਗੱਲ ਸਮਝਣ ਦੇ ਵਿੱਚ ਫਰਕ ਲੱਗ ਜਾਂਦਾ ਸਾਨੂੰ। ਰਾਜਾ ਜੈ ਸਿੰਘ ਸਵਾਈ ਨੇ ਤਿਆਰੀਆਂ ਸ਼ੁਰੂ ਕਰਾ ਦਿੱਤੀਆਂ, ਜਿਸ ਬੰਗਲੇ ਵਿੱਚ ਆਪ ਰਹਿੰਦਾ ਸੀ ਨਾ, ਕਹਿੰਦਾ ਐ ਭਾਈ ਇਸ ਬੰਗਲੇ ਨੂੰ ਸਾਫ਼ ਕਰ ਦਿਓ, ਮੈਨੂੰ ਪਤਾ ਹੈ ਮੇਰੇ ਸਤਿਗੁਰ ਸ੍ਰਿਸ਼ਟੀ ਦੇ ਮਾਲਕ ਨੇ ਸੋਨੇ ਦੀਆਂ ਪਾਲਕੀਆਂ ਚ ਰਹਿਣ ਵਾਲੇ, ਮੈਂ ਤੇ ਉਹਨਾਂ ਨੂੰ ਆਪਣੇ ਬੰਗਲੇ ਵਿੱਚ ਰੱਖਣਾ ਹੈ। ਦੁਨੀਆਂ ਵਿੱਚ ਬੜੇ ਬੰਗਲੇ ਹੋਣਗੇ, ਉਹ ਇੱਕੋ ਬੰਗਲਾ ਜਿੱਥੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜਾ ਕੇ ਬੈਠੇ, ਅੱਜ ਤੱਕ ਉਸ ਬੰਗਲੇ ਨੂੰ ਬੰਗਲਾ ਸਾਹਿਬ ਕਿਹਾ ਜਾਂਦਾ। ਆਖੋ ਸਤਨਾਮ, ਜਿਸ ਬੰਗਲੇ ਵਿੱਚ ਸਾਹਿਬ ਬਹਿ ਗਏ ਉਹ ਸਾਹਿਬ ਨਾਲ ਜੁੜ ਗਿਆ। ਅੱਜ ਤੱਕ ਜਮਾਨਾ ਉਸ ਗੁਰੂ ਘਰ ਨੂੰ ਮੱਥਾ ਟੇਕਦਾ ਤੇ ਯਾਦ ਕਰਦੇ ਨੇ, ਅਸਤਮ ਗੁਰ ਹਰਿਕ੍ਰਿਸ਼ਨ ਜੀ ਦਿੱਲੀ ਕਾਟੇ ਰੋਗ, ਸ਼੍ਰੀ ਹਰਿਕ੍ਰਿਸ਼ਨ ਧਿਆਈ ਹੈ ਜਿਸ ਡਿੱਠੇ ਸਭ ਦੁੱਖ ਜਾਏ। ਜਿਨ੍ਹਾਂ ਦਾ ਨਾਮ ਜਪਿਆਂ ਤੋਂ ਦੁੱਖ ਦੂਰ ਹੁੰਦੇ ਨੇ। ਭਰਾਤਾ ਰਾਮ ਰਾਇ ਸਮਤਾਲ, ਸੋ ਅਜ਼ਮਤ ਕੇ ਸਿੰਧ ਵਿਸਾਲ। ਪਰ ਹੁਣ ਰਾਜਾ ਜੈ ਸਿੰਘ ਸਵਾਈ ਕਹਿਣ ਲੱਗਿਆ, ਵੇਖੋ ਰਾਮ ਰਾਏ ਦੀ ਕਿਸਮਤ ਕਿੰਨੀ ਮਾੜੀ, ਗੁਰੂ ਸਾਹਿਬ ਦੇ ਵੱਡੇ ਭਰਾ ਹੋ ਕੇ ਵੀ ਉਹ ਗੁਰੂ ਸਾਹਿਬ ਨੂੰ ਪਛਾਣ ਨਹੀਂ ਸਕਿਆ, ਉਹਨੇ ਪਿਤਾ ਵੀ ਨਹੀਂ ਪਛਾਣਿਆ, ਭਰਾ ਵੀ ਨਹੀਂ ਪਛਾਣਿਆ। ਉਹ ਤੇ ਇਹੀ ਸੋਚਦਾ ਰਿਹਾ ਗੁਰੂ ਹਰਿ ਸਾਹਿਬ ਪਿਤਾ ਸੀ ਮੇਰੇ, ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਭਰਾ ਨੇ, ਮੇਰੇ ਮੇਰਾ ਕੀ ਕਰਨਗੇ। ਪਰ ਜਿਨ੍ਹਾਂ ਨੇ ਜੋਤ ਪਛਾਣੀ ਉਹ ਤੇ ਸ੍ਰਿਸ਼ਟੀ ਦੇ ਵਿੱਚ ਰਹਿੰਦੇ ਜੀਵਨ ਮੁਕਤ ਹੋ ਗਏ, ਜਿਨ੍ਹਾਂ ਨੇ ਪਛਾਣਿਆ ਨੀ ਖਾਲੀ ਰਹਿ ਗਏ। ਕਰਾਮਾਤਾਂ ਜ਼ਰੂਰ ਲੈ ਕੇ ਆ ਗਿਆ ਰਾਮ ਰਾਏ ਖੱਟਿਆ ਕੀ ਨਰਾਦਰ ਖੱਟਿਆ, ਤੁਸੀਂ ਪਿੱਛੇ ਸਾਰਾ ਇਤਿਹਾਸ ਸੁਣਿਆ ਨਾ, ਉਹਨੇ ਕਿੰਨੀਆਂ ਰਾਮ ਰਾਏ ਨੇ ਕਰਾਮਾਤਾਂ ਵਰਤਾਈਆਂ ਦਿੱਲੀ ਦੇ ਵਿੱਚ, ਇੱਕ ਵਾਰ ਤੇ ਵਾਹ ਵਾਹ ਹੋ ਗਈ, ਆਖਰਕਾਰ ਗੁਰੂ ਕੀ ਬਾਣੀ ਦਾ ਨਰਾਦਰ ਕੀਤਾ ਤੇ ਹੋਰ ਵੀ ਨਰਾਦਰ ਕੀਤੇ। ਸਤਿਗੁਰ ਕਹਿੰਦੇ ਸਾਡੇ ਮੱਥੇ ਨਾਲ ਲੱਗੀ ਨਾ, ਮੱਥੇ ਰਾਮ ਰਾਏ ਲਾਇਆ ਨਾ ਉਹਦਾ ਮਿੱਤਰ ਔਰੰਗਜ਼ੇਬ ਲਾਇਆ। ਆਖੋ ਸਤਨਾਮ, ਉਹਨਾਂ ਦੇ ਚਲਾਨ ਕਰਤਾ ਬਾਈਕਾਟ, ਉਹਨਾਂ ਦਾ ਹੀ ਗੁਰੂ ਘਰ ਚੋਂ ਹੋ ਗਿਆ। ਅੱਜ ਵੀ ਰਾਮ ਰਾਏ ਦੀ ਵੰਸ਼ ਨਾਲ, ਰਾਮ ਰਾਏ ਦੇ ਧਰਮ ਨੂੰ ਮੰਨਣ ਵਾਲਿਆਂ ਦਾ ਸਿੱਖੀ ਨਾਲ ਕੋਈ ਨਾਤਾ ਨਹੀਂ। ਇਤਿਹਾਸ ਪੜੋ, ਸਤਿਗੁਰ ਕਹਿੰਦੇ ਧੀਰ ਮੱਲੀਏ, ਗੰਗ ਛਾਈਏ, ਰਾਮ ਰਾਈਏ, ਵਡਭਾਗੀਏ, ਪੰਜ ਪਿਆਰੇ ਰੋਜ਼ ਹੀ ਕਹਿੰਦੇ, ਇਹਨਾਂ ਨਾਲ ਵਰਤਣ ਵਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੱਖ ਨਹੀਂ ਹੋ ਸਕਦਾ। ਆਖੋ ਸਤਨਾਮ, ਉਹ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਧਰੋਹ ਕੀਤਾ ਉਹ ਸਿੱਖ ਹੋ ਸਕਦੇ ਨੇ। ਇਥੋਂ ਤੱਕ ਸਤਿਗੁਰਾਂ ਨੇ ਕਹਿ ਦਿੱਤਾ ਸੀ ਰਾਮ ਰਾਏ ਨਾਲ ਵਰਤਣ ਵਾਲੀ ਸੰਗਤ ਗੁਰੂ ਘਰ ਨਾਲ ਨਾ ਵਰਤੇ ਤੇ ਸਾਡਾ ਸਿੱਖ ਰਾਮ ਰਾਏ ਕੋਲ ਨਾ ਜਾਵੇ, ਪਰ ਰਾਮ ਰਾਏ ਨੇ ਜ਼ੋਰ ਲਾਇਆ, ਚੱਲ ਕੇ ਰਾਜਾ ਜੈ ਸਿੰਘ ਸਵਾਈ ਕੋਲ ਆਇਆ। ਕਹਿੰਦਾ ਜੀ ਮੇਰੇ ਭਰਾ ਆ ਰਹੇ ਨੇ ਛੋਟੇ, ਮੈਨੂੰ ਬੜੀ ਖੁਸ਼ੀ ਹੈ। ਜੈ ਸਿੰਘ ਸਵਾਈ ਕਹਿੰਦਾ ਜੀ ਚਲੇ ਜਾਓ ਇੱਥੋਂ, ਤੁਸੀਂ ਤੁਹਾਡਾ ਸਤਕਾਰ ਔਰੰਗਜ਼ੇਬ ਕਰਦਾ ਤੇ ਉਸੇ ਤੋਂ ਕਰਾਓ। ਆਖੋ ਸਤਨਾਮ, ਮੇਰੇ ਲਾਇਕ ਨਹੀਂ ਤੁਸੀਂ, ਇਹ ਸਪਸ਼ਟ ਕਹਿ ਦਿੱਤਾ। ਲੱਖ ਪ੍ਰੰਤ ਧੀਰਜ ਸਮ ਧਰਨੀ, ਮਹਾ ਗੰਭੀਰ ਜਿਨ ਹੋ ਕੇ ਕਰਨੀ। ਇਧਰੋਂ ਖਤ ਲੈ ਕੇ ਦੂਤ ਪਹੁੰਚਿਆ ਸਤਿਗੁਰਾਂ ਦੇ ਕੋਲ ਮਹਾਰਾਜ। ਉਹਨਾਂ ਸਮਿਆਂ ਚ ਗੁੜਗਾਉਣ ਟੱਪੇ ਸੀ, ਗੁੜਗਾਵਾਂ ਜਿਹਨੂੰ ਅੱਜ ਦੇ ਸਮੇਂ ਚ ਗੁੜਗਾਉਂ ਕਹਿੰਦੇ, ਨਵਾਂ ਨਾਮ। ਗੁਰੂ ਸਾਹਿਬ ਜੀ ਇੱਥੇ ਪਹੁੰਚੇ ਨੇ, ਸਾਲਾ ਵਿੱਚ ਕਰਨਾਲ ਦਾ ਇਲਾਕਾ ਟੱਪ ਕੇ ਸਾਰਾ ਕੁਰਕਸ਼ੇਤਰ ਕ੍ਰੋਸ ਕਰਕੇ ਇੱਧਰ ਰਾਜੇ ਦੇ ਕੋਲ ਖੱਤ ਆ ਗਿਆ। ਉਸੇ ਵੇਲੇ ਤਾਰ ਪਹੁੰਚੀ, ਮਹਾਰਾਜ 3 ਘੰਟਿਆਂ ਬਾਅਦ ਦਿੱਲੀ ਪ੍ਰਵੇਸ਼ ਹੋਣ ਲੱਗੇ ਨੇ। ਬਸ ਫੇਰ ਕੀ ਸੀ, ਉਹ ਘੜੀ ਆ ਗਈ ਜਿਸ ਘੜੀ ਦੇ ਵਿੱਚ ਆਪਣੇ ਸੱਜਣ ਨੂੰ ਵੇਖ ਲੈਣਾ,
ਰਾਜਾ ਜੈ ਸਿੰਘ ਸਵਾਈ ਰੋਜ ਸੋਚਦਾ ਸੀ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ ਬਿਲਪ ਕਰੇ ਚਾਤ੍ਰਿਕ ਕੀ ਨਿਆਈ ਤ੍ਰਿਖਾ ਨਾ ਉਤਰੈ ਸ਼ਾਂਤ ਨ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ। ਅੱਜ ਪਿਆਰੇ ਸੱਜਣ ਚੋਜ ਵਰਤਾਉਣ ਵਾਲੇ ਚੋਜੀ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਿੱਲੀ ਦੇ ਨੇੜੇ ਆ ਗਏ। ਪਾਤਸ਼ਾਹ ਨੇ ਸ਼ਾਹੀ ਬੈਂਡ ਕਢਾ ਲਏ ਸਾਰੇ। ਹੁਣ ਬੈਂਡਾਂ ਦੇ ਨਾਲ ਸਲਾਮੀ ਦੇਣੀ, ਗੋਲੀਆਂ ਦੇ ਨਾਲ ਹਵਾਈ ਫਾਇਰ ਕਰਕੇ ਸਤਿਗੁਰਾਂ ਦਾ ਸਤਿਕਾਰ ਕਰਨਾ। ਆਓ ਭਗਤ ਜੀ ਆਇਆਂ ਨੂੰ ਹੈ, ਛੋਟੇ ਮੋਟੇ ਕਿੰਨੇ ਰਾਜੇ ਸੀ ਸਭ ਨੂੰ ਤਿਆਰ ਕੀਤਾ। ਕਹਿੰਦਾ ਚੱਲੋ ਦਿੱਲੀ ਸ਼ਹਿਰ ਤੋਂ ਬਾਹਰ ਚੱਲੀਏ, ਮੈਂ ਆਪਣਾ ਪ੍ਰੀਤਮ ਵਿਖਾਵਾਂ। ਉਹ ਕਿੰਨਾ ਸੋਹਣਾ, ਆਖੋ ਸਤਨਾਮ ਮਿਲ ਮੇਰੇ ਪ੍ਰੀਤਮਾ ਜੀਓ, ਹਉ ਦੁੱਧ ਬਿਨ ਖਰੀ ਨਵਾਣੀ। ਮੈਂ ਨੈਣੀ ਨੀਂਦ ਨਾ ਭਾਵੈ ਜੀਓ, ਭਾਵੈ ਅੰਨ ਨਾ ਪਾਣੀ। ਅੱਜ ਬੜੇ ਪਿਆਰ ਵਿੱਚ ਭੇਜਿਆ ਹੋਇਆ ਰਾਜਾ ਜੈ ਸਿੰਘ ਸਵਾਈ ਤਿਆਰ ਹੋਇਆ। ਕਿਵੇਂ ਮੁਲਾਕਾਤ ਹੋਣੀ, ਕਿੱਥੇ ਮੁਲਾਕਾਤ ਹੋਣੀ, ਕੀ ਕੁਝ ਅੱਗੇ ਜਾ ਕੇ ਹੋਏਗਾ, ਕੱਲ ਦੇ ਦੀਵਾਨਾਂ ਚ ਸਰਵਣ ਕਰਾਂਗੇ। ਸਮਾਂ ਸਮਾਪਤ ਹੈ, ਅੱਜ ਤੇ ਰਾਜਾ ਇੱਕੋ ਹੀ ਗੀਤ ਪਿਆਰ ਦਾ ਗਾਈ ਜਾਂਦਾ। ਵਾਹਿਗੁਰੂ।